आओ चलते हैं हलका श्री मुक्तसर साहब। अज असीं पहुंचे हैं श्री मुक्तसर साहब विखे। साडे नाल श्रोमणी गुरुद्वारा प्रबंधक कमेटी के मैंबर 2002 च इस हल्के की नुमाइंदगी कर चुके सुखदर्शन सिंह मराड जी ने, जो श्रोमणी गुरुद्वारा प्रबंधक कमेटी के मैंबर भी ने, उन्होंने गल करते हैं शहर के विकास लई, क्योंकि चोणा आ गई हैं विधानसभा चोणा दे विच आजाद तौर पर इलैक्शन लड़न का उन्होंने ऐलान किया होया। असीं उन्होंने पुछदे हैं भी विकास के किन्ने काम होए, किन्ने रहिंदे आ, ते उन्हां दी प्राथमिकता की होगी विकास कार्यों लई। हाँ जी, भी मुक्तसर साहब इतिहासक नगरी है जी, इस 2002 तो तुसीं विधायक रहे हो, ये की विकास के कार्य की घाटा है, की कमी है, की होना चाहिए सी की नहीं होया? 2002 च जो मैं MLA बनया सी उदो बहुत माड़ी हालत सी, मोगे तो लैके सड़क सारी माड़ी सी, मोगे तो लैके शहर के सड़क उच्चा विड़ा एक गुरुद्वारा साहब के चार चपेरे माड़ी हालत सी, कोई थान नहीं सी टप्पण। जो मैं सरकार दे नाल रहा कैप्टन अमरिंदर दे, फिर मैं बहुत पैसे लेंदे और दो वड्डे काम किए इत्थे, एक तो पंज मुख्यमंत्री रख के गए सी पत्थर स्टेडियम का, पंज वारी मुख्यमंत्री ने तिने रख्या, बिरसो ने रख्या, बाल साहब ने दो वारी रख्या, हरिचरण बराड़ ने रख्या, पर किसी ने नहीं बनाया। वो जो मैं बनया मैं 21 साल के अमरिंदर कह के बनवा के दिता, एक मुक्ते मीनार का बाल साहब नींह पत्थर रख के गए से अजे उमें पिया, मैं नाल दी नाल तैयार करा के दिता। उस तो पिछों कॉलेज के बड़ी भैड़ी हालत सी, क्योंकि कमरे ही नहीं पूरे, एक ब्लॉक पूरा अमरिंदर वेले मैं बना के दिता। उस तो पिछों फिर अपना समय जो मैं पूरा हो गया उस पिछों कोई नौवें आ गए, अगे वो 10 साल जोड़े है वह बेकार ही गए। हुण जिहड़ा विकास है शहर का, गलियां, क्योंकि ये भी प्रॉब्लम है भी पीने वाले पानी के सीवरेज का पानी मिक्स हो के आ रहा है, तो होर भी कई घाटा सड़कों अं देखते हैं हुण, क्योंकि काफ़ी एरिया जिहड़ा वो हुण डिवेलपमेंट दे हो सकता काम शुरू होए हुण, पर लंबा समा जिहड़ा ये सड़कां भी खराब रही ने। दूजे नंबर पर जिहड़ा पीने वाला पानी जिहड़ी मुढ़लियां लोड़ां च आउंदा लोकां दीआं च, वह भी सही नहीं आ रहा जी। नहीं, जिहड़ा मेन रौला सीवरेज का, मैं एक सीवरेज वास्ते सारे शहर का सर्वे करा के एक नक्शा बनाया सी भी शहर नू 3 हिस्सों च वंड लो, पुराना शहर के नवा लिया के सीवरेज ना पाओ, उहदे मुताबक असी चले सी। एक असी ट्रीटमेंट प्लांट बाहर जलालाबाद रोड पर बना लिया सी, एक होर जिहड़ा बठिंडा रोड पर बनाउणा सी वह रह गया। इन्हां ने की कीता, महकमे नाल रल के कॉलेज वाले पिछले पासे एक सीवरेज पाता, पाउणा चाहिए वड्डी पाइपलाइन बठिंडा रोड पर पाउंदे बाईपास से, उधर मलोड़ रोड तो मोड़ के लिया के बठिंडा रोड पर एक बना दे ट्रीटमेंट प्लांट, फिर तो चल पैंदा। पुराना सीवरेज जिहड़ा उहदे विच नवां पाक दिंदे लिया वह चलता नहीं, बेकार हो गया सारा कुछ इन्हां दी गलती नाल, क्योंकि ये मुंडा नौजवान जिहड़ा है साडा इंचार्ज सी, अणजाण सी, अफसर तेज सी, वह ठगी मार गए। पीण वाले पानी का बड़ा वड्डा मसला है, उहदे विच वाटर बक्स दे सी, दो वाटर बक्स बनवाते सी, मेरे वेले दी प्रपोजल है रेलवे लाइन तो पार, वह नवा बन गया। रेलवे लाइन तो पार तो बहुत पानी पूरा है, इधरले पासे जिहड़ा असी पुराना वाटर सप्लाई है उहदियां टैंकियां तो बनी है पर पानी पूरा नहीं है। ये वास्ते 2 करोड़ का प्रोजेक्ट है, या सीधा नहर चो पैप पा के पानी आवे वड्डी नहर चो, ताकि कमी ना आवे पानी की, फिर पानी पूरा हो सकता है। एक तुसी SGPC मैंबर हो श्रोमणी गुरुद्वारा प्रबंधक कमेटी के इस मुक्तसर साहब तो, क्योंकि इतिहासक नगरी है जी, गुरु साहब की चरण छोह प्राप्त है, ये अपना देखते हैं पंजाब दे विच पिछली दिनी सब तो मुख बरगाड़ी कांड है, गुरु ग्रंथ साहब की बेअदबी हुई है, कह रहे 85 बार वक् वक् थावां ते गुरु ग्रंथ साहब के सरूप अंग गलियां च खिलार दिते गए। श्रोमणी गुरुद्वारा प्रबंधक कमेटी की श्रोमणी अकाली दल की जिहड़ी जिम्मेवारी बनती सी वह नहीं निभाई, लोगों का यह दोष है भी अज तक जिहड़े है वह ना तो दोषी फड़े गए है, ना दोषियों का हजे तक पता लग्या भी ये कांड किए किने है, जिहदे नाल भाईचारक सांझ नूं भी खतरा पिया। श्रोमणी अकाली दल ने भी सद्भावना रैलियां तां कढ़णियां पईआं,
पर वो दोषियों नूं हजे तक गिरफ्तार नहीं किया गया, की कारण है जी? ये नहीं, ये जिहड़ी थोड़ी गल है ये ठीक है कि साड़ी कमी रही है, साड़ी सरकार नूं चाहीदा सी इस पासे, क्योंकि धार्मिक बाडी भी साढ़े कोले, सरकार भी साढ़े कोले, जो दोवें चीज़ां साढ़े कोले है फिर असीं कह ना सकते साढ़े बस की गल नहीं, पर इह सरकार की साड़ी कमी सी जिहदा नुकसान असीं इस चोणां च उठा रहे हैं, इस गल ते रोस है लोगों नूं, नहीं अकाली दल की सरकार ना पाने का कारण की है, इक्के गल ते गुस्सा ना लोगों नूं भी धार्मिक तौर पर भी असीं लुटे गए ते किसानी तौर पर भी असीं लुटे गए, इस करके जिहड़ा है इस जिम्मेवारी तों भज नहीं सकते, पता नहीं किस कारण करके होया, पुलिस नूं नहीं चाहिए सी गोलीकांड जिहड़ा होया है बिना बदल तो होया, वो बगराड़ी कांड जिहदे करके डी जी पी बदलता, पर डी जी पी बदलना तो गल ही बनती, उस तो पिछों बड़ी गल्लां करन वालियां सी, कल तक साड़े जहेदार बदलने वाले सी जिन्हें सारा ढांचा साड़ा खराब किया है, ये सारा स्ट्रक्चर जिहड़ा खराब होया है, ये साड़ी जिम्मेवारी है, असीं उस गल की माफ़ी मांगते हैं और यकीन करवाने लोगों को भी साड़े जिहड़ी कमी है आने वाली सरकार जे बनी तो दूर करांगे। ਸਾਡੇ ਨਾਲ ਸੀਗੇ ਸੁਖਦਰਸ਼ਨ ਸਿੰਘ ਮਰਾੜ ਜੀ, ਜਿਹੜੇ ਵਿਧਾਨ ਸਭਾ ਹਲਕੇ ਤੋਂ ਆਜ਼ਾਦ ਉਮੀਦਵਾਰ ਨੇ, ਅਕਾਲੀ ਦਲ ਨਾਲ ਜੁੜੇ ਹੋਏ ਨੇ, ਐਸ ਜੀ ਪੀ ਸੀ ਦੇ ਮੈਂਬਰ ਵੀ ਨੇ, ਉਹਨਾਂ ਦਾ ਮੰਨਣਾ ਹੈ ਵੀ ਵਿਕਾਸ ਦੇ ਕਾਰਜ ਜਿਹੜੇ ਹੋਣੇ ਚਾਹੀਦੇ ਸੀ ਉਹ ਨਹੀਂ ਹੋਏਗੇ, ਅਣ ਪਲੈਨਿੰਗ ਕੰਮ ਹੋਇਆ ਜਿਹਦੇ ਨਾਲ ਪੈਸਾ ਤਾਂ ਖਰਾਬ ਹੋਇਆ ਹੀ ਹੈ ਪਰ ਲੋਕਾਂ ਨੂੰ ਇਹਦੀਆਂ ਸੁੱਖ ਸਹੂਲਤਾਂ ਨਹੀਂ ਮਿਲੀਆਂ। ਸਰਕਾਰ ਅਕਾਲੀ ਦਲ ਦੀ ਰਹੀ ਹੈ ਪੰਜਾਬ ਦੇ ਵਿੱਚ 10 ਸਾਲ ਉਹਨਾਂ ਨੇ ਇੱਥੇ ਰਾਜ ਕੀਤਾ, ਪਿੰਡਾਂ ਦੇ ਵਿਕਾਸ ਲਈ ਕੀ ਕੀਤਾ ਕਰ? ਜਦੋਂ ਸਾਡੇ ਪਿੰਡ ਦੀ ਵੋਟ ਵੱਧ ਗਈ, 100 ਵੋਟ ਵੱਧ ਗਈ ਅਕਾਲੀ ਦਲ ਦੀ, ਉਸ ਤੋਂ ਬਾਅਦ ਰੋਜੀ ਜੀ ਨੇ ਸਾਡੇ ਪਿੰਡ ਨੂੰ ਨਾ ਤਾਂ ਗ੍ਰਾਂਟ ਕੋਈ ਦਿੱਤੀ, ਪੂਰਾ ਕੋਰਮ ਹੈ ਜੀ ਸਾਡੀ ਪੰਚਾਇਤ ਦਾ। ਬਰਗਾੜੀ ਕਾਂਡ ਆ ਜਿਹੜਾ ਅਹਿਮ ਹੈਗਾ, ਉਹਦੇ ਅੱਜ ਤੱਕ ਨਾ ਤਾਂ ਦੋਸ਼ੀਆਂ ਦਾ ਪਤਾ ਹੀ ਲੱਗਿਆ, ਕਾਰਵਾਈ ਤਾਂ ਦੂਰ ਦੀ ਗੱਲ ਹੈ ਜੀ, ਤੁਸੀਂ ਕੀ ਮੰਨਦੇ ਹੋ ਸਰਕਾਰ ਨੂੰ ਕੀ ਕਰਨਾ ਚਾਹੀਦਾ? ਸਰਕਾਰ ਨੂੰ ਸਖ਼ਤ ਕਦਮ ਲੈਣਾ ਚਾਹੀਦਾ ਜੀ, ਸਰਕਾਰ ਕੋਈ ਵਰਕ ਨਹੀਂ ਕਰ ਰਹੀ ਇਹਨਾਂ ਦੇ, ਕਿਉਂਕਿ ਇਹਨਾਂ ਦੇ ਆਪਦੇ ਬੰਦੇ ਹੈ ਜੀ ਇਹ, ਜੇ ਇਹਨਾਂ ਦੇ ਬੰਦੇ ਨਾ ਹੁੰਦੇ ਤਾਂ ਇਹਨਾਂ ਹੁਣ ਤੱਕ ਫੜੇ ਜਾਣੇ ਸੀਗੇ, ਤੁਸੀਂ ਦੇਖੋ ਹੁਣੇ ਜੇਲ੍ਹ ਕਾਂਡ ਹੋਇਆ ਜੀ, ਇਹਨਾਂ ਨੇ ਇੱਕ ਬੰਦੇ ਨੂੰ ਫੜਿਆ, ਬਾਕੀ 5 ਅਜੇ ਤੱਕ ਨਹੀਂ ਫੜੇ, ਕਿਉਂ ਨਹੀਂ ਫੜੇ? ਕਿਉਂਕਿ ਇਹਨਾਂ ਦੇ ਆਪਦੇ ਬੰਦੇ ਹੈ ਜੀ। ਹਾਂ, ਜੇ ਸਰਕਾਰ ਚਾਹੇ ਸਾਰਾ ਕੁਝ ਕਰ ਸਕਦੀ ਹੈ ਜੀ। ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਦੁਨੀਆ ਇੰਨੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੀ ਹੈ, ਗੁਰੂ ਨਾਨਕ ਦੇਵ ਜੀ ਨੂੰ ਗੁਰੂ ਮੰਨਦੀ ਹੈ, ਦਸਮ ਪਾਤਸ਼ਾਹ ਨੂੰ ਗੁਰੂ ਮੰਨਦੀ ਹੈ, ਇਹਨਾਂ ਦਾ ਬਾਈਕਾਟ ਕੀਤਾ ਜਾਵੇ, ਇਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ, ਇਹਨਾਂ ਨੂੰ ਪਤਾ ਲੱਗੇ ਵੀ ਸਿੱਖ ਧਰਮ ਦੀ ਕਿੰਨੀ ਬੇਅਦਬੀ ਕੀਤੀ, ਇਹਨਾਂ ਨੂੰ ਵੋਟਾਂ ਦੇ ਨਾਲ ਇਹਨਾਂ ਨੂੰ ਜਵਾਬ ਦਿੱਤਾ ਜਾਣਾ ਚਾਹੀਦਾ ਜੀ, ਕਿਉਂਕਿ ਜਿਨ੍ਹਾਂ ਦੇ ਘਰੇ ਲੋਕਾਂ ਦੇ ਘਰੇ ਧੀਆਂ ਪੈਣਾਂ ਦੀ ਇੱਜ਼ਤ ਸੁਰੱਖਿਅਤ ਹੈ, ਉਹ ਤਾਂ ਹੀ ਰਹਿ ਸਕਦੀ ਜੇ ਇਹਨਾਂ ਨੂੰ ਆਪਾਂ ਬਾਹਰ ਕਰਾਂਗੇ ਤਾਂ ਜੀ। ਜੇ ਇਹਨਾਂ ਦੀ ਸਰਕਾਰ ਆ ਗਈ, ਲੋਕਾਂ ਦੀਆਂ ਧੀਆਂ ਪੈਣਾਂ ਦੀ ਇੱਜ਼ਤ ਦਾ ਬਹੁਤ ਜ਼ਿਆਦਾ ਨੁਕਸਾਨ ਹੋਊਗਾ, ਅਤੇ ਨਸ਼ਾ ਇਹ ਸਭ ਤੋਂ ਜ਼ਿਆਦਾ ਇਹਨਾਂ ਨੇ ਪੰਜਾਬ ਦੇ ਵਿੱਚ ਵਿਕਾਸ ਨਸ਼ੇ ਦਾ ਕੀਤਾ, ਹੋਰ ਕੋਈ ਵਿਕਾਸ ਨਹੀਂ ਕੀਤਾ ਜੀ। ਮੁਕਤਸਰ ਸ਼ਹਿਰ ਦੇ ਵਿੱਚ ਤਾਂ ਜਮ੍ਹਾਂ ਜ਼ੀਰੋ ਕੀਤਾ ਜੀ ਇਹਨਾਂ ਨੇ, ਆਹ ਸੜਕ ਬਣੀ ਆ ਅੱਜ ਤੋਂ 15 ਸਾਲ ਪਹਿਲਾਂ ਕੈਪਟਨ ਦੀ ਸਰਕਾਰ ਵੇਲੇ ਦੀ, ਉਸ ਤੋਂ ਬਾਅਦ ਇਹਨਾਂ ਨੇ ਸੜਕ ਨਹੀਂ ਬਣਾਈ, ਹੁਣ ਇਹ ਕੰਮ ਕਰਨ ਲੱਗੇ, ਜਦੋਂ 2 ਮਹੀਨੇ ਹੋ ਗਏ, ਪੁਰਾਣੇ ਬਜ਼ੁਰਗਾਂ ਦੀ ਕਹਾਵਤ ਹੈ ਆਈ ਬੂਏ ਜੰਨ ਵਿਨੋ ਕੁੜੀ ਦੇ ਕੰਨ, ਹੁਣ ਜਦੋਂ ਵਿਕਾਸ ਕਰਨ ਲੱਗੇ ਐਵੇਂ 2-4 ਅੱਖਾਂ ਪੂੰਝਦੇ ਅੱਖਾਂ ਲੋਕਾਂ ਦੀਆਂ ਗੋਗਲੋਂ ਤੋਂ ਮਿੱਟੀ ਝੜਨ ਵਾਲੀ ਗੱਲ ਹੈ। ਤੁਸੀਂ ਦਰਬਾਰ ਸਾਹਿਬ ਦੇ ਚਾਰੇ ਪਾਸੇ ਦੇਖੋ, ਜਦੋਂ ਮਾੜੇ ਮੀਂਹ ਪੈਂਦਾ ਬਰਸਾਤ ਦੇ ਨਾਲ ਗੋਡੇ ਗੋਡੇ ਪਾਣੀ ਖੜਾ ਹੋ ਜਾਂਦਾ, ਇਹਨਾਂ ਨੂੰ ਬੇਦਬੀ ਦਾ ਬਿਲਕੁਲ ਹੀ ਚਾਂਸ ਹੈ ਨਹੀਂ ਗਾ ਵੀ ਇਹ ਸਮਝਦੇ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਦਾ ਧਿਆਨ ਆਪਣਾ ਪਵਿੱਤਰ ਸ਼ਹਿਰ ਹੈਗਾ, ਉਹਦੇ ਬਾਰੇ ਆਪਾਂ ਕੁਛ ਕਰੀਏ, ਉਹਦੇ ਕੋਈ ਦੇਖਭਾਲ ਹੈ ਨਹੀਂ ਗੀ, ਅਤੇ ਹੁਣ ਆ ਕੇ ਜਦੋਂ ਰਹਿ ਗਏ 10 ਦਿਨ ਤਾਂ ਹੁਣ ਵੇਖੋ ਤੁਸੀਂ ਵਿਕਾਸ ਕਰੀ ਜਾਂਦੇ ਆ ਵੀ ਲੋਕਾਂ ਨੂੰ ਵਿਖਾਉਣਾ ਵੀ ਜਿਹੜੀ ਇੰਨੀ ਸੰਗਤ ਆਊਗੀ ਇੱਥੇ ਦਰਸ਼ਨ ਕਰਨ ਮੇਲੇ ਮਾਘੀ ਦੇ, ਅਤੇ ਉਹਨੂੰ ਵਿਖਾਈਏ ਵੀ ਮੁਕਤਸਰ 'ਚ ਕਿੰਨਾ ਵਿਕਾਸ ਕਰਤਾ, ਇਹ ਹੁਣ ਮਹੀਨੇ ਦੇ ਵਿੱਚ ਵਿਕਾਸ ਕਰਨ ਲੱਗੇ ਆ, ਨਹੀਂ ਤਾਂ 10 ਸਾਲ ਹੋ ਗਏ ਨੇ ਕੋਈ ਵਿਕਾਸ ਨਹੀਂ ਕੀਤਾ ਜੀ। ਹਾਂਜੀ, ਇੱਕ ਬਈ ਜੀ, ਪੰਜਾਬ ਦੇ ਵਿੱਚ ਇਲਜ਼ਾਮ ਲੱਗਦਾ ਹੈਗਾ ਵੀ ਸਰਕਾਰ 'ਤੇ ਵੀ ਨਸ਼ਿਆਂ ਦਾ ਜਿਹੜਾ ਹੜ੍ਹ ਵਗਦਾ, 70% ਲੋਕ ਆ ਜਿਹੜੇ ਖਾਸ ਕਰ ਨੌਜਵਾਨ ਆ ਜਿਹੜੇ ਉਹ ਨਸ਼ਿਆਂ 'ਚ ਗਲਤਾਨ ਹੈ, ਕਿੰਨੀ ਕੁ ਸੱਚਾਈ ਮੰਨਦੇ ਹੋ? ਇਹਦੇ 'ਚ ਸੱਚਾਈ ਪੂਰਨ ਰੂਪ 'ਚ 100% ਹੀ ਸੱਚਾਈ ਹੈ ਜੀ। ਨਸ਼ਾ ਪੰਜਾਬ 'ਚ ਇਸ ਵਕਤ ਹਰੇਕ ਤਕਰੀਬਨ 80% ਨੌਜਵਾਨ ਨਸ਼ੇ ਦੇ ਵੱਲ ਤੱਕਿਆ ਜਾ ਰਿਹਾ ਹੈ। ਇਹ ਸਿਰਫ ਇਹਨਾਂ ਦੇ ਪ੍ਰਚਾਰ ਦੀ ਕਮੀ ਹੋਣ ਕਰਕੇ, ਸ਼੍ਰੋਮਣੀ ਕਮੇਟੀ ਦੇ ਪ੍ਰਚਾਰ ਦੀ ਕੁਛ ਇਸ ਕਰਕੇ ਵੀ ਹੈ, ਕੁਛ ਜਿਹੜੇ ਪ੍ਰਸ਼ਾਸਨ ਦਾ ਪੂਰਨ ਰੂਪ ਵਿੱਚ ਇਹਨਾਂ ਦੇ ਉੱਤੇ ਕੋਈ ਕਾਬੂ ਨਹੀਂ ਰਿਹਾ ਵੇਚਣ 'ਚ, ਉਹ ਉਸ ਕਰਕੇ ਵੀ ਕੁਛ ਆਪ ਇਹਨਾਂ ਦੀ ਮਿਲੀ ਭੁਗਤ ਨਾਲ ਵਿਕਦਾ ਰਿਹਾ ਨਸ਼ਾ ਆ ਕੇ, ਉਸ ਕਰਕੇ ਵੀ ਕਈ ਕਾਰਨ ਵਿੱਚ ਰਲੇ। ਇੱਕ ਪੰਜਾਬ ਸਰਕਾਰ ਦੀਆਂ ਸਕੀਮਾਂ ਸ਼ੁਰੂ ਹੋਈਆਂ ਜੀ, ਆਟਾ ਦਾਲ ਸਕੀਮ ਹੈ, ਕੀ ਤੁਸੀਂ ਉਹਦਾ ਹਿੱਸਾ ਬਣੇ ਹੋ? ਹਾਂ ਬਣੇ ਜੀ,
ਤੁਹਾਨੂੰ ਮਿਲ ਰਿਹਾ ਪ੍ਰੋਪਰ ਤੁਹਾਨੂੰ ਜੇ ਮਿਲਦਾ ਵੀ ਹੈ ਨਾ ਤੇ ਮਗਰ ਲਾਰੇ ਲਾ ਲਾ ਕੇ ਮਿਲਦਾ ਵੀ ਅੱਜ ਲੈ ਜੀ ਸਵੇਰੇ ਆਇਆ ਨਹੀਂ ਤੁਹਾਡਾ ਜਿੰਨੀ ਵਰਤ ਗਈ ਉਹਨੇ ਵਰਤ ਗਈ ਹੁਣ ਫਿਰ ਆ ਕੇ ਲਿਆ ਜੀ ਵੀ ਇਹ ਨਹੀਂ ਵੀ ਗੱਲ ਵੀ ਪੂਰੀ ਸਾਨੂੰ ਉਹ ਮੈਂ ਐਤਕੀ ਡਰਾਵਾ ਦਿੱਤਾ ਮੈਂ ਤੇ ਕਾਨੂੰਨੀ ਕਾਰਵਾਈ ਕਰੂੰਗਾ ਅਤੇ ਫਿਰ ਮੈਨੂੰ ਆ ਕੇ ਘਰੇ ਵਾਲ ਉਦੋਂ ਹੀ ਲੈ ਗਿਆ ਫਿਰ ਦੂਜੇ ਦਿਨ ਪਹਿਲਾਂ ਉਹਦਾ ਹੈ ਨਹੀਂ ਅਤੇ ਦੂਜੇ ਦਿਨ ਫਿਰ ਉਹਨਾਂ ਲੱਗੇ ਆ ਗਿਆ ਲੈ ਜਾ ਕੇ ਵੀ ਇਹ ਤੁਸੀਂ ਗੱਲ ਥੋੜ੍ਹੀ ਵੀ ਜਿਹੜੀ ਸਕੀਮ ਚਲਾਈ ਆ ਉਹ ਜਾਣਸਰ ਜੋ ਜਦੋਂ ਇੱਕ ਤਰੀਕ 'ਤੇ ਬੰਦਾ ਜਾਵੇ ਨਾ ਮਿਲੇ ਅਤੇ ਉਹ ਕਿੱਡੀ ਮਾੜੀ ਗੱਲ ਅਤੇ ਜੋ ਉਹਨੂੰ ਸਕੀਮ ਨੂੰ ਸਹੀ ਮਿਲਦੀ ਚਾਹੀਦੀ ਇੱਕ ਜਿਹੜੇ ਪੰਜਾਬ ਸਰਕਾਰ ਨੇ ਬੀਮਾ ਯੋਜਨਾ ਸਿਹਤ ਬੀਮਾ ਯੋਜਨਾ ਕਾਰਡ ਬਣਾਏ ਆ ਵੀ ਉਹਨਾਂ ਦਾ ਕਹਿਣਾ ਵੀ 50,000 ਤੱਕ ਜਿਹੜਾ ਬੀਮਾ ਅਸੀਂ ਸਿਹਤ ਬੀਮਾ ਵੀ ਕਿਸੇ ਇਲਾਜ ਕਰਾਵਾਂਗੇ ਜੀ 50,000 ਤੱਕ ਤੁਹਾਡਾ ਕੋਈ ਖਰਚਾ ਨਹੀਂ ਆਊਗਾ ਇਹਦੇ ਇਹ ਤੁਹਾਡਾ ਕਾਰਡ ਬਣਿਆ ਜੀ ਸਾਡਾ ਬਣਿਆ ਜੀ ਸਾਡਾ ਉਹ ਬਣਿਆ ਫਰ ਉਹਦੇ ਕਾਰਡ ਦੇ ਵਿੱਚ ਵੇਖੋ ਆਧਾਰ ਕਾਰਡ ਦੇ ਵਿੱਚ ਨਾਂ ਸਹੀ ਹੈ ਜਸਕਰਨ ਸਿੰਘ ਲਿਖਿਆ ਇਹਦੇ ਹਰ ਰਸਕਾਰਡ ਜਸਕਰਨ ਸਿੰਘ ਲਿਖਿਆ ਉਹ ਤਾਂ ਜਸਕਰਨ ਕੌਰ ਲਿਖਤਾ ਨਾ ਅਤੇ ਸਾਨੂੰ ਮੇਰਾ ਮੁੰਡਾ ਫਰੀਦ ਇੱਥੋਂ ਵੀ ਜਵਾਬ ਮਿਲ ਗਿਆ ਸਰਕਾਰੀ ਹਸਪਤਾਲ 'ਚ ਵੀ ਸਾਰਾ ਜਵਾਬ ਮਿਲ ਗਿਆ ਲੈ ਕੇ ਫਰੀਦਕੋਟ ਜੋ ਫਰੀਦਕੋਟ ਲੈ ਕੇ ਉੱਥੇ ਸਾਨੂੰ ਵਿਖਾਇਆ ਆਧਾਰ ਕਾਰਡ ਉਹ ਬੀਮਾ ਯੋਜਨਾ ਵਾਲਾ ਭਗਤ ਪੂਰਨ ਸਿੰਘ ਵਾਲਾ ਅਤੇ ਉਹਦੇ ਜਸਕਰਨ ਕੌਰ ਲਿਖਿਆ ਸਾਨੂੰ ਕੋਈ ਯੋਜਨਾ ਮਿਲੀ ਸਾਡਾ 1,20,000 ਰੁਪਏ ਲੱਗਾ ਸਾਨੂੰ 1 ਰੁਪਈਆ ਉਹ ਨਹੀਂ ਮਿਲਿਆ ਸਾਡੇ ਕੋਲ ਬਿੱਲ ਕਾਰਡ ਸਾਰਾ ਕੋਈ ਉਸ ਤਰ੍ਹਾਂ ਰੱਖੇ ਪਏ ਸਾਂਭੇ ਸਾਨੂੰ ਕੋਈ ਇਹਦੇ ਵੀ ਜਾਓ ਜਿੱਥੇ ਮਰਜ਼ੀ ਜਲਾਲਾਬਾਦ ਜਿਹੜੀ ਸੜਕ ਹੈ ਉੱਥੇ ਖੜ੍ਹੇ ਹੈ ਕਿਉਂਕਿ ਮੁਕਤਸਰ ਵਾਸੀਆਂ ਦੀ ਇੱਕੋ ਇੱਕ ਮੰਗ ਹੈ ਜਿਹੜੀ ਚਰੋਕਣੀ ਮੰਗ ਹੈ ਜਿਹੜਾ ਮੁਕਤਸਰ ਜਲਾਲਾਬਾਦ ਰੋਡ 'ਤੇ ਰੇਲਵੇ ਕਰੋਸਿੰਗ ਹੈ ਜਿਹੜੀ ਉਹਦੇ 'ਤੇ ਓਵਰਬ੍ਰਿਜ ਬਣਾਉਣ ਦੀ ਮੰਗ ਕੀਤੀ ਗਈ ਸੀਗੀ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਇੱਥੋਂ ਲੰਘਣ ਲੱਗਿਆ ਕਿਉਂਕਿ ਜਦੋਂ ਰੇਲ ਆਵਾਜਾਈ ਲੰਘਦੀ ਹੈ ਤਾਂ ਰੇਲ ਫਾਟਕ ਬੰਦ ਹੋ ਜਾਂਦਾ ਅਤੇ ਕਾਫੀ ਜਾਮ ਲੱਗ ਜਾਂਦਾ ਹੈ ਅਤੇ ਸ਼ਹਿਰ ਵੀ ਜਿਹੜਾ ਹੈਗਾ ਵੀ ਉਹ ਕਾਫੀ ਉਹਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਅਤੇ ਗੱਲ ਕਰਦੇ ਹਾਂ ਉੱਥੋਂ ਦੇ ਬਛਿੰਦਿਆਂ ਦੇ ਨਾਲ ਕਿਉਂਕਿ ਅਸੀਂ ਉੱਥੇ ਖੜ੍ਹੇ ਹਾਂ ਜਿੱਥੇ ਨੀਂਹ ਪੱਥਰ ਤਾਂ ਰੱਖ ਦਿੱਤਾ ਗਿਆ ਪਰ ਇਸ ਪੁਲ ਦੇ ਨਿਰਮਾਣ ਦਾ ਕੰਮ ਹਜੇ ਤੱਕ ਸ਼ੁਰੂ ਨਹੀਂ ਕੀਤਾ ਪੁੱਛਦੇ ਹਾਂ ਕੀ ਸਮੱਸਿਆਵਾਂ ਨੇ ਅਤੇ ਪੁਲ ਕਿਉਂ ਨਹੀਂ ਕੰਮ ਸ਼ੁਰੂ ਹੋਇਆ ਹਾਂਜੀ ਕੀ ਨਾਮ ਮੇਰਾ ਨਾਮ ਰਾਜਨ ਹੈ ਜੀ ਮੁੱਖ ਸਮੱਸਿਆ ਪੁਲ ਦੀ ਬਹੁਤ ਵੱਡੀ ਸਮੱਸਿਆ ਸੀ ਅਕਾਲੀ ਸਰਕਾਰ ਦੇ ਰੋਜ਼ੀ ਬਰਕੰਦੀ ਜੀ ਨੇ ਸਾਨੂੰ ਬਹੁਤ ਵਾਰੀ ਸ਼ਹਿਰ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਪੁਲ ਛੇਤੀ ਤੋਂ ਛੇਤੀ ਬਣ ਜੂਗਾ ਪਰ ਪੁਲ ਨਹੀਂ ਬਣਿਆ ਇਕੱਲਾ ਗੱਲਾਂ ਵਾਲੇ ਪੁੱਲ ਬੰਨੇ ਇਹਨਾਂ ਨੇ ਪੁੱਲ ਬਣਾਉਣ ਤਾਂ ਦੂਰ ਦੀ ਗੱਲ ਸੀ ਬਸ ਗੱਲਾਂ 'ਚ ਪੁੱਲ ਬੰਨੀ ਗਏ ਅੱਜ ਨੀਂਹ ਪੱਥਰ ਰੱਖਦੇ ਹਾਂ ਕੱਲ੍ਹ ਰੱਖਦੇ ਹਾਂ ਦੋ ਵਾਰੀ ਅਸੀਂ ਇਸ ਨੀਂਹ ਪੱਥਰ ਨੂੰ ਦੁੱਧ ਨਾਲ ਵੀ ਧੋ ਚੁੱਕੇ ਹਾਂ ਸ਼ਾਇਦ ਸਾਡੀ ਪਰਮਾਤਮਾ ਹੀ ਸੁਣ ਲਏ ਇੰਨੇ ਫਾਟਕ ਦੇ ਵਿੱਚ ਅਸੀਂ ਫਸੇ ਰਹਿੰਦੇ ਹਾਂ ਸਕੂਲੀ ਬੱਚੇ ਸਕੂਲ ਜਾਣਾ ਹੁੰਦਾ ਉਹਨਾਂ ਨੇ ਆਟੋ ਦੇ ਵਿੱਚ ਬੈਠੇ ਬੈਠੇ ਥੱਕ ਜਾਂਦੇ ਆ ਇਹ ਬਹੁਤ ਵੱਡੀ ਸਮੱਸਿਆ ਹੈ ਇਸ ਪੁੱਲ ਗੰਦਾ ਧੂੰਆਂ ਮਾਰਸਰ ਏਰੀਆ ਸਾਡਾ ਪਾਕਿਸਤਾਨ ਵਾਲਾ ਹਿਸਾਬ ਹੀ ਹੈ ਉੱਧਰ ਜਾਣਾ ਹੋਵੇ ਸਾਨੂੰ ਤਾਂ ਐਂ ਲੱਗਦਾ ਹੀ ਲਾਹੌਰ ਜਾਣਾ ਪਾਕਿਸਤਾਨ ਕਰੋਸ ਕਰਕੇ ਜਾਣਾ ਇਹ ਹਿਸਾਬ ਲੱਗਦਾ ਸਾਨੂੰ ਤਾਂ ਇਹੀ ਹੈ ਸਰਕਾਰ ਅੱਗੇ ਜਿਹੜੀ ਵੀ ਆਵੇ ਛੇਤੀ ਤੋਂ ਛੇਤੀ ਪੁੱਲ ਬਣੇ ਤਾਂ ਜੋ ਮੁਕਤਸਰ ਵਾਸੀਆਂ ਦਾ ਵੀ ਕੋਈ ਨਾ ਕੋਈ ਵਿਕਾਸ ਹੋ ਸਕੇ ਇੱਕ ਜਿਹੜਾ ਨੋਟਬੰਦੀ ਦਾ ਮੁੱਦਾ ਹੈਗਾ ਉਹਦੇ ਕਿੰਨੀ ਕੁ ਦਿੱਕਤ ਆਉਂਦੀ ਹੈ ਉਹਦੀ ਤਾਂ ਬਹੁਤ ਪ੍ਰੋਬਲਮ ਕਰਦੀ ਜੀ ਉਹ ਤਾਂ ਹੁਣ ਲੋਕ ਲਾਈਨਾਂ 'ਚ ਖੜ੍ਹੇ ਰਹਿੰਦੇ 2-2 ਘੰਟੇ ਬਾਹਰ ਜਿੰਨਾ ਅੰਦਰ ਉਹਨਾਂ ਰਸ਼ ਨਹੀਂ ਹੁੰਦਾ ਜਿੰਨਾ ਬਾਹਰ ਰਸ਼ ਹੁੰਦਾ ਜੀ ਬੈਂਕਾਂ 'ਚ ਏਟੀਐਮ ਦੇ ਕਿਸੇ ਦੇ ਏਟੀਐਮ 'ਚ ਪੈਸੇ ਨਹੀਂ ਹੁੰਦੇ ਜੇ ਹੁੰਦੇ ਆ ਤਾਂ ਉੱਥੇ ਖੜ੍ਹਨ ਦਾ ਇੰਨਾ ਬੁਰਾ ਹਾਲ ਆ ਵੀ ਗੱਲ ਹੀ ਛੱਡ ਦਿਓ ਫੈਸਲਾ ਸਹੀ ਲਿਆ ਗਿਆ ਸਾਡੇ ਹਿਸਾਬ ਨਾਲ ਤਾਂ ਸਹੀ ਨਹੀਂ ਜੀ ਕਿਉਂਕਿ ਕਿਸੇ ਕੋਲ ਪੈਸਾ ਹੀ ਹੈ ਨਹੀਂ ਗਾ ਕੋਈ ਜਿੰਨੇ ਪ੍ਰੋਗਰਾਮ ਆ ਸਾਰੇ ਰੁਕੇ ਪਏ ਜੀ ਨਾਲੇ ਸਾਰੇ ਬੇਜ਼ਗਾਰ ਹੋਏ ਪਏ ਮੁੰਡੇ ਨੌਜਵਾਨ ਜੀ ਸਾਰੇ ਹੀ ਕਿਸੇ ਨੂੰ ਨਾ ਏਟੀਐਮ 'ਚ ਪੈਸੇ ਦਿੰਦੇ ਪਏ ਨਾ ਕੋਈ ਕਰਦੇ ਕਹਿੰਦੇ ਸਾਡੇ ਕੋਲ ਕੈਸ਼ ਹੀ ਖਤਮ ਹੋ ਜਾਂਦਾ ਜਦੋਂ ਮੰਗਣ ਜਾਈਦਾ ਜੀ ਕਹਿੰਦੇ ਸਭ ਕੁਝ ਖਤਮ ਆ ਕਹਿੰਦੇ ਇੱਕ ਜਿਹੜਾ ਨਸ਼ਿਆਂ ਦਾ ਮੁੱਦਾ ਪੰਜਾਬ ਦੇ ਵਿੱਚ ਉਹ ਹੈ ਵੀ 70% ਜਿਹੜਾ ਨੌਜਵਾਨ ਆ ਪੰਜਾਬ ਦਾ ਨਸ਼ੇ 'ਚ ਲੱਗੇ ਪਿਆ ਜੀ ਕੋਈ ਨਸ਼ੇ ਤੋਂ ਬਗੈਰ ਹੈ ਹੀ ਨਹੀਂ ਮੁੰਡਾ ਇੱਥੇ ਸਾਰੇ ਨਸ਼ੇ 'ਚ ਲੱਗੇ ਸਾਰਿਆਂ ਨੇ ਲਾਏ ਹੋਏ ਆ ਨਸ਼ੇ ਜੀ ਇਹ ਨਸ਼ਾ ਸਭ ਤੋਂ ਪਹਿਲਾਂ ਬੰਦ ਹੋਣਾ ਚਾਹੀਦਾ ਜੀ ਤਾਂ ਹੀ ਪੀੜ੍ਹੀ ਸਾਰੀ ਸੁਧਰੂਗੀ ਜੀ ਸਾਰੇ ਮੁੰਡੇ ਬੇਜ਼ਗਾਰ ਫਿਰਦੇ ਆ ਜੀ ਸਾਰੇ ਵਿਹਲੇ ਫਿਰਦੇ ਆ ਲੋਕਾਂ ਦੀ ਇਹ ਬਹੁਤ ਵੱਡੀ ਸਮੱਸਿਆ ਹੈ 2 ਸਾਲ ਹੋ ਗਏ ਇਸ ਨੀਂਹ ਪੱਥਰ ਨੂੰ ਇਕੱਲੇ ਨੂੰ ਕੇਵਲ ਨੀਂਹ ਪੱਥਰ ਰੱਖ ਕੇ ਅਖਬਾਰੀ ਸੁਰਖੀਆਂ ਬਟੋਰ ਲਈਆਂ ਗਈਆਂ ਜਦਕਿ ਜਿਹੜਾ ਓਵਰਬ੍ਰਿਜ ਦਾ ਕੰਮ ਹਜੇ ਤੱਕ ਸ਼ੁਰੂ ਨਹੀਂ ਕੀਤਾ ਗਿਆ ਇੱਕ ਯਾਨੀ ਕਿ ਕਈ ਦਾ ਟੱਕ ਤੱਕ ਨਹੀਂ ਲਾਇਆ ਗਿਆ ਤਾਂ ਮੈਂ ਦੇਖਦਾ ਹਾਂ ਵੀ ਇਹਦੀ ਜਿਹੜੀ ਨੀਂਹ ਪੱਥਰ ਰੱਖਣ ਦੀ ਜਿਹੜੀ ਡੇਟ ਹੈ ਉਹ 28 ਫਰਵਰੀ 2014 ਦੀ ਹੈ ਇਹਨੂੰ ਲਗਭਗ 3 ਸਾਲ ਦੇ ਕਰੀਬ ਸਮਾਂ ਹੋ ਚੁੱਕਿਆ ਇਹ ਓਵਰਬ੍ਰਿਜ ਦਾ ਕੰਮ ਅਜੇ ਸ਼ੁਰੂ ਨਹੀਂ ਕੀਤਾ ਗਿਆ ਇਸ ਰੋਡ 'ਤੇ ਟ੍ਰੈਫਿਕ ਕਾਫੀ ਰਹਿੰਦਾ ਬੱਚੇ ਜਿਹੜੇ ਸਕੂਲਾਂ ਤੋਂ ਆਉਂਦੇ ਆ ਜਾਂਦੇ ਆ ਉਹ ਰੇਲ ਲਾਈਨ 'ਤੇ ਜਦੋਂ ਕੋਈ ਰੇਲ ਲੰਘਦੀ ਹੈ ਤਾਂ ਰੇਲ ਫਾਟਕ ਲੱਗ ਜਾਂਦਾ ਜਿਹਦੇ ਕਾਰਨ ਭੁੱਖੇ ਪਿਆਸੇ ਜਿਹੜੇ ਬੱਚੇ ਆ ਕਈ ਘੰਟੇ ਤੱਕ
ਆਪਦੀਆਂ ਗੱਡੀਆਂ ਦੇ ਵਿੱਚ ਵੈਨਾਂ ਦੇ ਵਿੱਚ ਰਿਕਸ਼ਿਆਂ ਦੇ ਵਿੱਚ ਖੜੇ ਰਹਿੰਦੇ ਆ ਅਤੇ ਜ਼ਿਆਦਾਤਰ ਜਿਹੜਾ ਇੱਥੇ ਟ੍ਰੈਫਿਕ ਹੈ ਉਹਦੀ ਸਮੱਸਿਆ ਦਾ ਇੱਕੋ ਇੱਕ ਜਿਹੜਾ ਹੱਲ ਆ ਉਹ ਇਹ ਰੇਲਵੇ ਓਵਰਬ੍ਰਿਜ ਹੈ। ਲੋਕਾਂ ਦਾ ਕਹਿਣਾ ਵੀ ਸਰਕਾਰ ਨੇ ਕੇਵਲ ਨੀਂਹ ਪੱਥਰ ਰੱਖਿਆ ਅਤੇ ਲਾਰਿਆਂ 'ਚ ਹੀ ਡੰਗ ਟਪਾਇਆ ਅਤੇ ਇਸ ਲਈ ਇਹ ਸਾਡੀ ਇਹ ਮੰਗ ਹੈ ਇਹਨਾਂ ਦੀ ਵੀ ਇਹ ਰੇਲਵੇ ਓਵਰਬ੍ਰਿਜ ਹੈ ਜਿਹੜਾ ਜਲਦੀ ਤੋਂ ਜਲਦੀ ਤਿਆਰ ਹੋਣਾ ਚਾਹੀਦਾ। ਮੈਂ ਹਰਦੀਪ ਸਿੰਘ ਖਾਲਸਾ ਕੈਮਰਾਮੈਨ ਸੁਰਿੰਦਰ ਸਿੰਘ ਦੇ ਨਾਲ ਸਪੋਕਸਮੈਨ ਟੀਵੀ ਸ਼੍ਰੀ ਮੁਕਤਸਰ ਸਾਹਿਬ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਸਰਕਾਰ ਦੇ ਹੁਣੇ ਹੋਰ ਕਿਹਨੇ ਪਾੜਤੀ ਇਸੇ ਲਈ ਨਹੀਂ ਫੜੇ ਗਏ ਨਹੀਂ ਫੜੇ ਬੰਦੇ ਪੋਲਾ ਨੂੰ ਬੰਦੇ ਕਿਹੜੇ ਜਿਹੜੇ ਕਹਿੰਦੇ ਕਰੋੜਾਂ ਰੁਪਏ ਆਇਆ ਹੱਡਿਆਂ ਰੋਡ 'ਚ ਸੋਰੀ ਸ਼ਮਸ਼ਾਨ ਘਾਟ ਦੇ ਜਦੋਂ ਕੋ ਸਾਰਾ ਹੋਰ ਪਿੰਡਾਂ ਵਾਲੇ ਪੈਸੇ ਲਾਇਆ ਇਕੱਠੇ ਕਰਕੇ ਕਲੈਕਸ਼ਨ ਕਰਕੇ ਜਦੋਂ ਇਤਕਾਲੀ ਕਹੇ ਗਏ ਕਿ ਅਸੀਂ ਪੈਸੇ ਇੰਨੀ ਗ੍ਰਾਂਟ ਦਿੱਤੀ ਸ਼ਮਸ਼ਾਨ ਘਾਟ 'ਚ ਜਦੋਂ ਸ਼ਮਸ਼ਾਨ ਘਾਟ 'ਚ ਦੋਨੀ ਨਹੀਂ ਲੱਗੀ ਉਹਨਾਂ ਦੀ ਇੱਕ ਵੀ ਲੱਗਿਆ ਹਾਂਜੀ ਸਾਰਾ ਲੋਕਾਂ ਨੇ ਪੈਸੇ ਕੱਟ ਕੇ ਲਾਇਆ ਇੰਨਾ ਬਲਫ ਕਿਉਂ ਕਰ ਰਹੇ ਆ ਫਿਰ ਇਹ ਨਹੀਂ ਸਰਕਾਰ ਉਹੀ ਮੈਂ ਅਸੀਂ ਸਰਕਾਰ ਦਾ ਲਾਉਣਾ ਅਸੀਂ ਕਿਹੜਾ ਫੀਸ ਵੇਚਣੀ ਹੈ ਹਾਂਜੀ ਹਾਂਜੀ ਜਿਹੜੀਆਂ ਪੈਨਸ਼ਨਾਂ ਵੀ ਲਾਗੂ ਕੀਤੀਆਂ ਹੈਗੀਆਂ ਉਹਦਾ ਕੋਈ ਹਿੱਸਾ ਬਣਦੇ ਹੈ ਕਿ ਉਹਦੇ 'ਚ ਵੀ ਪੱਖਪਾਤ ਹੁੰਦਾ ਆਮ ਕਈ ਪਿੰਡਾਂ 'ਚ ਦੇਖਣ ਨੂੰ ਆਇਆ ਠੀਕ ਜਿੰਨਾ ਪੈਨਸ਼ਨ ਦੀ ਪੱਖਪਾਤ ਨਹੀਂ ਬਿਲਕੁਲ ਬਿਲਕੁਲ ਸਾਡੇ ਬੰਦੇ ਜਿੰਨੇ ਉਹ ਪਤਾ ਨਹੀਂ ਆਪਾਂ ਨੂੰ ਪਤਾ ਨਹੀਂ ਆਪਾਂ ਗਏ ਨਹੀਂ ਖੈਰ ਉਹ ਤਾਂ ਜਿਹੜੇ ਵੰਡਦੇ ਉਹਨਾਂ ਨੂੰ ਪਤਾ ਨਾ ਬੰਟੀ ਹੈ ਜੀ ਹਾਂਜੀ ਕੀ ਕਰਦੇ ਹੋ ਅਸੀਂ ਵੈਸੇ ਕੁਲਮ ਲਾ ਕੇ ਪੜ੍ਹੀ ਜਾਂਦੇ ਹਾਂ ਜੀ ਪਰ ਵੀ ਜਿਸ ਹਿਸਾਬ ਨਾਲ ਘਰ ਦੇ ਹਾਲਾਤ ਸੀ ਉਨੀ ਕੁ ਸਾਡੀ ਪੜ੍ਹਾਈ ਹੈਗੀ ਆ ਅਤੇ ਉਦੋਂ ਅੱਗੇ ਅਸੀਂ ਵੀ ਨਹੀਂ ਪੜ੍ਹ ਸਕਦੇ ਇਸ ਲਈ ਸਾਰੇ ਬੇਰੁਜ਼ਗਾਰ ਹਾਂ ਜੀ ਜਿੰਨੇ ਵੀ ਅਤੇ ਚਲੋ ਠੀਕ ਆ ਸਰਕਾਰ ਸਕੀਮਾਂ ਦੇ ਰਹੀ ਆ ਪਰ ਕੁਲ ਮਿਲਾ ਕੇ ਵੀ ਸਕੀਮ ਉਹ ਹੋਣੀ ਚਾਹੀਦੀ ਵੀ ਜਿਹੜੇ ਗਰੀਬ ਘਰਾਂ ਦੇ ਮੁੰਡੇ ਆ ਜੀ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ ਜਿੰਨੀ ਕੁ ਉਹਨਾਂ ਦੀ ਯੋਗਤਾ ਹੁੰਦੀ ਆ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਵੱਧ ਤੋਂ ਵੱਧ ਬੇਰੁਜ਼ਗਾਰੀ ਇਹੀ ਆ ਜੀ। ਇੱਕ ਗੱਲ ਕਰਦੇ ਆ ਵੀ ਪੰਜਾਬ 'ਚ ਨਸ਼ਾ ਇੱਕ ਮੁੱਦਾ ਹੈਗਾ 70% ਜਿਹੜੇ ਨੌਜਵਾਨ ਆ ਉਹ ਚਾਹੇ ਬੇਰੁਜ਼ਗਾਰੀ ਤੋਂ ਜਾਂ ਕਿਵੇਂ ਹੈ ਵੀ ਉਹ ਨਸ਼ੇ ਦੇ ਆਦੀ ਹੋ ਚੁੱਕੇ ਆ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਹੈ? ਹਾਂਜੀ ਕੁੱਲ ਮਿਲਾ ਕੇ ਜਿਹੜੇ ਪੜ੍ਹ ਲਿਖ ਜਾਂਦੇ ਆ ਜੀ ਜਦੋਂ ਕੋਈ ਨਵੀਂ ਕੰਮ ਕਾਰ ਮਿਲਦਾ ਜਾਂ ਕੋਈ ਨਵੀਂ ਨੌਕਰੀ ਮਿਲਦੀ ਤਾਂ ਵਿਹਲੇ ਨੌਜਵਾਨ ਜੀ ਨਸ਼ੇ ਹੀ ਕਰਦੇ ਆ ਕਿਉਂਕਿ ਹੋਰ ਤਾਂ ਉਹਨਾਂ ਨੂੰ ਕੋਈ ਸਹਾਰਾ ਨਹੀਂ ਮਿਲਦਾ ਜੀ। ਇਸ ਕਰਕੇ ਵੀ ਬੇਰੁਜ਼ਗਾਰੀ ਹੀ ਸਭ ਤੋਂ ਵੱਡੀ ਜਿਹੜੀ ਹੈਗੀ ਆ ਕਾਰਨ ਆ ਨਸ਼ਾ। ਕੀ ਕਰਨਾ ਚਾਹੀਦਾ ਸਰਕਾਰ ਨੂੰ ਇਹਦੇ ਲਈ? ਮੈਂ ਤਾਂ ਇਹੀ ਕਹੂੰਗਾ ਵੀ ਸਰਕਾਰ ਨੂੰ ਵੀ ਜੋ ਵੀ ਸਕੀਮਾਂ ਚਲੋ ਠੀਕ ਆ ਪਰ ਵੱਧ ਤੋਂ ਵੱਧ ਬੇਰੁਜ਼ਗਾਰੀ ਨੂੰ ਦੂਰ ਕਰਨਾ ਚਾਹੀਦਾ ਜੀ ਵੀ ਜਿਸ ਹਿਸਾਬ ਨਾਲ ਗਰੀਬਾਂ ਦੀ ਹੁੰਦੀ ਆ ਮਤਲਬ ਕਿ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ ਜੀ ਯੋਗਤਾ ਦੇ ਹਿਸਾਬ ਨਾਲ ਹਰੇਕ ਘਰ 'ਚ ਵੀ ਕੋਈ ਨਾ ਕੋਈ ਮੁਲਾਜ਼ਮ ਲੱਗਿਆ ਹੋਣਾ ਚਾਹੀਦਾ ਜੀ। ਹਾਂਜੀ ਤੁਹਾਡਾ ਕੀ ਕਹਿਣਾ ਜੀ ਇਸ ਮਾਮਲੇ 'ਚ? ਵੀ ਹਰੇਕ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਜੀ ਵੱਧ ਤੋਂ ਵੱਧ ਜਿੰਨਾ ਵੀ ਨਿੱਕਾ ਮੋਟਾ ਕੋਈ ਬੰਦੇ ਦੀ ਯੋਗਤਾ ਦੇ ਹਿਸਾਬ 'ਤੇ ਰੁਜ਼ਗਾਰ ਮਿਲੇ ਆਪਦਾ ਕੰਮ ਚੱਲੀ ਜਾਵੇ ਘਰ ਦਾ ਖਰਚਾ ਚੱਲੀ ਜਾਵੇ ਇਸ ਹਿਸਾਬ ਨਾਲ ਉਹਦੀ ਆਪਦੀ ਗਰੀਬੀ ਵੀ ਦੂਰ ਹੁੰਦੀ ਹੈ ਵੱਧ ਤੋਂ ਵੱਧ ਬੇਰੁਜ਼ਗਾਰੀ ਨੂੰ ਦੂਰ ਕੀਤਾ ਹੋਵੇ ਇਸ ਨਾਲ ਨਸ਼ਿਆਂ 'ਤੇ ਵੀ ਬਹੁਤ ਜ਼ਿਆਦਾ ਪ੍ਰਭਾਵ ਪਊਗਾ ਕਿਉਂਕਿ ਜੇ ਬੰਦਾ ਰੁਜ਼ਗਾਰ ਕਰੂਗਾ ਤਾਂ ਨਸ਼ਿਆਂ ਤੋਂ ਵੱਧ ਤੋਂ ਵੱਧ ਦੂਰ ਰਹੂਗਾ। ਤੁਹਾਡਾ ਮੰਨਣਾ ਵੀ ਜਿਹੜੀ ਬੇਰੁਜ਼ਗਾਰੀ ਆ ਉਹ ਇੱਕ ਨਸ਼ਿਆਂ ਦਾ ਕਾਰਨ ਆ ਪੰਜਾਬ ਦੇ ਵਿੱਚ? ਇੱਕ ਸਰਕਾਰ ਨੇ ਜਿਹੜੀ ਹੈ ਵੀ ਉਹ ਸਕੀਮਾਂ ਕਾਫੀ ਚਲਾਈਆਂ ਹੋਈਆਂ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਲਈ ਇੱਕ ਸਕਿੱਲ ਸੈਂਟਰ ਖੋਲ੍ਹਿਆ ਜਿਵੇਂ ਅਬਲ ਖਰਾਣਾ ਵਿਖੇ ਮਲੋੜ ਨੇੜੇ ਹੈਗਾ ਉੱਥੇ ਨੌਜਵਾਨਾਂ ਨੂੰ ਵੱਖ ਵੱਖ ਕੰਮਾਂ ਦੀ ਟ੍ਰੇਨਿੰਗ ਦੇ ਕੇ ਉਹ ਆਪਦੇ ਕੰਮਾਂ ਦੇ ਵਿੱਚ ਲਾਇਆ ਜਾਂਦਾ ਹੈ। ਤੁਹਾਡੇ ਪਿੰਡ 'ਚੋਂ ਕੋਈ ਇਸ ਤਰ੍ਹਾਂ ਦੇ ਨਹੀਂ? ਸਾਡੇ ਪਿੰਡ ਵੀ ਖੁੱਲ੍ਹਿਆ ਹੋਇਆ ਜੀ ਇੱਕ ਸਕੂਲ ਦੇ ਵਿੱਚ ਹੀ ਸਕਿੱਲ ਸੈਂਟਰ ਖੁੱਲ੍ਹਿਆ ਹੋਇਆ ਜਿੱਥੇ ਸਟੂਡੈਂਟਾਂ ਨੂੰ ਜੇ ਪਲੱਸ ਟੂ ਪਾਸ ਉਹਨਾਂ ਨੂੰ ਕੰਪਿਊਟਰ ਸਿਖਾਇਆ ਜਾਂਦਾ ਜੀ ਅਤੇ ਉਹ ਬਹੁਤ ਹੁਣ ਸਟੂਡੈਂਟ ਉੱਥੇ ਲੱਗੇ ਆ ਵੀ ਹੁਣ ਜਿਹੜੇ ਬੇਰੁਜ਼ਗਾਰ ਸੀ ਵੈਸੇ ਉਹ ਉੱਧਰ ਜਾਣ ਲੱਗ ਗਏ ਜੀ ਅਤੇ ਨੌਜਵਾਨਾਂ ਨੂੰ ਕਾਫੀ ਉੱਥੇ ਵੀ ਸਫਲਤਾ ਪ੍ਰਾਪਤ ਹੋਈ ਆ। ਮੰਨ ਲਾ ਹੁਣ ਉੱਥੇ ਕੰਪਿਊਟਰ ਸਿੱਖ ਦੇਣਗੇ ਸਰਟੀਫਿਕੇਟ ਦੇਣਗੇ ਗਾਂ ਨੌਕਰੀਆਂ ਦੀ ਵੀ ਮੰਗ ਕਰਾਂਗੇ ਤਾਂ ਉਹ ਕਹਿੰਦੇ ਤੁਹਾਨੂੰ ਨੌਕਰੀ ਵੀ ਦੇਵਾਂਗੇ ਜੀ ਅਤੇ ਪਲੱਸ ਟੂ ਪਾਸ ਬੱਚੇ ਜਿਹੜੇ ਆ ਉੱਥੇ ਹੁਣ ਐਡਮਿਸ਼ਨ ਹੋਈ ਉਹਨਾਂ ਦੀ ਜੀ ਹੁਣ ਮਹੀਨਾ ਕੀ ਹੋਇਆ ਉਹ ਜਾਣ ਛੱਡੇ ਨੂੰ। ਹਾਂਜੀ ਤੁਹਾਡਾ ਕੀ ਕਹਿਣਾ? ਮੇਰਾ ਨਾਮ ਅਵਤਾਰ ਸਿੰਘ ਹੈ ਜੀ। ਮੈਂ ਸਰਕਾਰ ਵੱਲੋਂ ਇਹੀ ਬੇਨਤੀ ਕਰੂੰਗਾ ਕਿ ਉਹ ਨੌਜਵਾਨਾਂ ਨੂੰ ਵੱਧ ਤੋਂ ਵੱਧ ਨੌਕਰੀ ਦਿੱਤੀ ਜਾਵੇ ਬੇਰੁਜ਼ਗਾਰ ਤੋਂ ਮੁਕਤ ਕੀਤਾ ਜਾਵੇ ਅਤੇ ਖੇਡਾਂ ਪ੍ਰਤੀ ਜਾਗਰੂਕ ਕਰਨ ਜੀ।
ਪਿੰਡਾਂ ਦੇ ਵਿੱਚ ਸਰਕਾਰ ਦਾ ਕਹਿਣਾ ਹੈ ਵੀ ਅਸੀਂ ਜਿੰਮਾਂ ਕਾਫੀ ਦਿੱਤੀਆਂ ਹੈਗੀਆਂ ਨੌਜਵਾਨਾਂ ਦੇ ਖੇਡਣ ਲਈ, ਅਸੀਂ ਸਟੇਡੀਅਮ ਬਣਾ ਕੇ ਦਿੱਤੇ ਆ। ਤੁਹਾਡੇ ਪਿੰਡ ਵੀ ਕੋਈ ਸਟੇਡੀਅਮ ਬਣਾਇਆ? ਨਹੀਂ, ਸਟੇਡੀਅਮ ਤਾਂ ਪਹਿਲਾਂ ਹੀ ਸੀਗਾ ਜੀ, ਜਿੰਮ ਹੁਣ ਦਿੱਤੀ ਸਰਕਾਰ ਨੇ। ਹੁਣ ਕਿੰਨਾ ਚਿਰ ਪਹਿਲਾਂ ਦਿੱਤੀ? ਬਸ ਆਹੀ ਹੁਣ ਇੱਕ ਮਹੀਨੇ ਦੇ ਵਿੱਚ ਦਿੱਤੀ ਉਹਨਾਂ ਨੇ। ਪਿਛਲੇ 10 ਸਾਲਾਂ 'ਚ ਨਹੀਂ ਤੁਹਾਨੂੰ ਇਹ ਕੋਈ ਜਿੰਮ ਨਹੀਂ ਆ ਰਹੀ? ਤਾਂ ਕੀ ਕਾਰਨ ਮੰਨਦੇ ਹੋ ਜੀ ਤੁਸੀਂ ਜਿਹੜੀ ਹੁਣ ਦਿੱਤੀ ਆ? ਉਹਦਾ ਕਾਰਨ ਇਹੀ ਬਣਦਾ ਹੁਣ ਜਦੋਂ ਵੋਟਾਂ ਨੇੜੇ ਹੀ ਇਸ ਕਰਕੇ ਦਿੱਤੀ ਗਈ ਹੋਈ ਹੈ। ਨੌਜਵਾਨਾਂ ਨੂੰ ਭਰਮਾਉਣ ਲਈ ਵੀ ਯਾਨੀ ਕਿ ਹੁਣ ਉਹਨਾਂ ਨੇ ਉਹਨੂੰ ਜਿੰਮ ਦੇ ਦਿੱਤੀ ਹੈ। ਹਾਂਜੀ ਹਾਂਜੀ। ਜਿਹੜੇ ਇੱਕ ਆਟਾ ਦਾਲ ਸਕੀਮ ਹੈ, ਉਹਦਾ ਲਾਹਾ ਤੁਹਾਨੂੰ ਮਿਲਦਾ? ਨਹੀਂ ਮਿਲਦਾ ਜੀ, ਕਿੰਨੇ ਦੇਣਦੇ ਕਿ ਦਿੰਦੇ ਨਹੀਂ। ਅੱਛਾ, ਦਿੱਤਾ ਹੀ ਨਹੀਂ। ਮੈਂ ਗੈਸ ਦਾ ਕਾਰਡ, ਮੇਰੀ ਕਣਕ ਜਿਹੜੀ ਆਉਂਦੀ ਸੀ ਦਿੱਤੀ ਨਹੀਂ, ਅਸੀਂ ਉਹਦਾ ਮੁੱਕੀ ਗਈ, ਸਾਡੇ ਕੋਲ ਦਿੱਤੀ ਨਹੀਂ ਆਈ, ਮੈਂ ਤੁਹਾਨੂੰ ਕਾਰਡ ਵਿਖਾਉਣ। ਅਤੇ ਇੱਕ ਆਟਾ ਦਾ ਸਕੀਮ ਹੋ ਗਈ ਜੀ, ਇੱਕ ਹੋ ਗਈ ਸਿਹਤ ਬੀਮਾ ਯੋਜਨਾ, ਜਿਹਦੇ ਵਿੱਚ ਕਾਰਡ ਬਣਾ ਕੇ ਦਿੱਤਾ ਜਾਂਦਾ ਸਰ? ਵੈਸੇ ਕਾਰਡ ਤਾਂ ਦਿੱਤਾ, ਕਾਰਡ ਦਾ ਅਤੇ ਅਮਲ ਕੋਈ ਨਹੀਂ ਕਰਦਾ ਗਾ, ਚੱਲਦਾ ਨਹੀਂ ਜਾਣੀ ਕਿ। ਹਾਂ ਹਾਂ, ਮਾਖਾ ਬਣਾਉਣ ਗਿਆ ਸਰ, ਪੂਰਨ ਭਗਤ ਚੱਲਣਾ ਨਹੀਂ ਗਾ ਜੀ। ਭਗਤ ਪੂਰਨ ਸਿੰਘ ਜਿਹੜੀ ਬੀਮਾ ਯੋਜਨਾ ਹੈ ਉਹਦੇ ਤਹਿਤ ਤੁਸੀਂ ਡਾਕਟਰ ਕੋਲ ਗਏ ਕਾਰਡ ਯਾਨੀ ਕਿ ਅੱਖਾਂ ਦਾ ਲਾਇਕ ਵਿਖਾ ਸੀ ਮੈਂ, ਉਹਦਾ ਇਹ ਚੱਲਦਾ ਨਹੀਂ ਗਾ। ਹਾਂ, ਇੱਕ ਸਰਕਾਰ ਕਹਿੰਦੀ ਹੈ ਵੀ ਅਸੀਂ, ਸਾਡੇ 'ਤੇ ਇਲਜ਼ਾਮ ਲੱਗਦਾ ਵੀ ਨਸ਼ਾ ਬਹੁਤ ਆ ਪੰਜਾਬ 'ਚ, ਸਾਡੇ 'ਤੇ ਝੂਠਾ ਇਲਜ਼ਾਮ ਲੱਗਦਾ ਕਿ ਪੰਜਾਬ 'ਚ ਨਸ਼ਾ ਹੈਗਾ ਬਹੁਤ ਆ ਜੀ। ਹਾਂ, ਬਥੇਰਾ। ਠੀਕ ਹੈ, ਉਹਦਾ ਕਾਰਨ ਕੀ ਹੈ? ਵੇਚਦੇ ਲੋਕ, ਦੁਨੀਆ ਵੇਚਦੇ, ਬਥੇਰੇ ਵੇਚਦੇ। ਹਾਂ ਹਾਂ ਹਾਂ, ਇਹਨਾਂ ਦੀ। ਹਾਂ, ਉਹ ਵੇਚਦੀ ਬਥੇਰਾ। ਹਾਂਜੀ, ਤੁਹਾਡੇ ਕਹਿਣ ਦਾ ਮਤਲਬ ਵੀ ਨਸ਼ਾ ਬਹੁਤ ਆ, ਤੁਹਾਡੇ ਪਿੰਡ ਵੀ ਹੈਗਾ ਜੀ? ਹਾਂ ਹਾਂ। ਕਿਉਂ ਆ ਜੀ ਨਸ਼ਾ? ਨਸ਼ਾ ਹੁਣ ਸਰਕਾਰ ਭੇਜਦੀ ਹੈ ਅਤੇ ਉਹ ਵੰਡਿਆ ਜਾਂਦਾ। ਤੁਹਾਨੂੰ ਜਿਹੜੀਆਂ ਸਹੂਲਤਾਂ ਸਰਕਾਰ ਦੀਆਂ ਮਿਲਦੀਆਂ? ਕਾਈ ਨਹੀਂ, ਨਾ ਕੋਈ ਲੈਟਰਿੰਗ ਬਣੀ, ਨਾ ਕੋਈ ਕਾਟ ਆ, ਨਾ ਕੋਈ ਪਿਲਸ਼ਣ ਆ, ਕੁਛ ਵੀ ਨਹੀਂ। ਪਿੰਡ 'ਚ ਜਿਹੜੀਆਂ ਗਰੀਬ ਬਸਤੀਆਂ ਦੇ ਵੀ ਕੋਈ ਵਿਕਾਸ ਦੇ ਕੰਮ ਹੋਏ? ਉਹ ਹੋਏ ਮਾੜੇ ਮੋਟੇ। ਇੱਕ ਪ੍ਰਧਾਨ ਮੰਤਰੀ ਯੋਜਨਾ ਆਈ ਹੈ ਉਜਵਲਾ ਯੋਜਨਾ ਤਹਿਤ, ਜਿਹੜੀਆਂ ਗਰੀਬ ਔਰਤਾਂ ਨੂੰ ਗੈਸ ਸਿਲੰਡਰ ਦਿੱਤੇ ਗਏ ਆ, ਕਨੈਕਸ਼ਨ ਦਿੱਤੇ ਗਏ ਆ, ਉਹ ਤੁਹਾਡੇ ਪਿੰਡ 'ਚ ਮਿਲੇ? ਨਹੀਂ, ਕਈਆਂ ਨੂੰ ਦਿੱਤੇ ਆ ਜੀ, ਸਾਨੂੰ ਕੁਛ ਨਹੀਂ ਮਿਲਿਆ। ਤੁਸੀਂ ਫਾਰਮ ਫੁਰਮ ਭਰੇ ਨਹੀਂ ਜੀ? ਉਹਦੇ ਭਰੇ ਸੀਗੇ, ਆਂਦੇ ਤੁਹਾਡਾ ਨਾਂ ਨਹੀਂ ਇਹਦੇ 'ਚ, ਹੈ ਨਹੀਂ ਇਹਦੇ 'ਚ, ਹੈ ਨਹੀਂ। ਸਕੀਮਾਂ ਦਾ ਯਾਨੀ ਕਿ ਲਾਹਾ ਖਾਸ ਬੰਦਿਆਂ ਨੂੰ ਹੀ ਦਿੱਤਾ ਜਾਂਦਾ? ਹਾਂ, ਖਾਸ ਬੰਦਿਆਂ ਨੂੰ ਜੀ। ਵੀ ਕੀ ਸਰਕਾਰ ਨੇ ਨੌਕਰੀਆਂ ਹੁਣ ਪਿੱਛੇ ਜੇ ਕੱਢੀਆਂ ਹੈਗੀਆਂ ਅਤੇ ਕੀ ਉਹ ਪਾਰਦਰਸ਼ੀ ਤਰੀਕੇ ਨਾਲ ਮਿਲੀਆਂ ਜਾਂ ਨਹੀਂ ਮਿਲੀਆਂ? ਨਹੀਂ, ਦੇਖੋ ਜੀ, ਪਾਰਦਰਸ਼ੀ ਢੰਗ ਨਾਲ ਤਾਂ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਮੈਂ ਵੀ ਭਰੇ ਸੀ ਫਾਰਮ, ਠੀਕ ਹੈ, ਪੂਰੇ ਨੰਬਰ ਬਣਦੇ ਸੀ, 28-29 ਬਣਦੇ ਸੀ, ਅਤੇ ਜੇ ਪਾਰਦਰਸ਼ੀ ਨੇ ਹੁੰਦੀਆਂ ਤਾਂ ਸ਼ਾਇਦ ਅਸੀਂ ਵੀ ਅੱਜ ਜੁਆਇਨ ਕੀਤੀ ਹੁੰਦੀ। ਮੇਰੇ ਹਿਸਾਬ ਨਾਲ ਤਾਂ ਜਿੱਥੋਂ ਤੱਕ ਹੱਲ ਸਵਾਲ ਹੈਗਾ ਕਿ ਇਹ ਸਾਰਾ ਸਿਫਾਰਸ਼ 'ਤੇ ਚੱਲ ਰਿਹਾ ਜੀ ਕੰਮ, ਠੀਕ ਹੈ, ਸਿਫਾਰਸ਼ ਜੋ ਜਿਸ ਦੀ ਸਿਫਾਰਸ਼ ਹੁੰਦੀ ਹੈ ਉਹਨੂੰ ਰੱਖ ਲਿਆ ਜਾਂਦਾ ਅਤੇ ਬਾਕੀਆਂ ਨੂੰ ਕੱਢ ਦਿੱਤਾ ਜਾਂਦਾ। ਸਰਕਾਰ ਤਾਂ ਹੁਣ ਕਹਿੰਦੀ ਹੈ ਵੀ ਜਿਹੜੀਆਂ ਨੌਕਰੀਆਂ ਦਿੱਤੀਆਂ ਉਹ ਪਾਰਦਰਸ਼ੀ ਤਰੀਕੇ ਨਾਲ ਕੀਤੀਆਂ, ਬਿਨਾਂ ਪੈਸੇ ਤੋਂ ਦਿੱਤੀਆਂ, ਅਤੇ ਤੁਸੀਂ ਕਿਸ ਲਈ ਅਪਲਾਈ ਕੀਤਾ ਸੀਗਾ? ਦੇਖੋ ਜੀ, ਸਰਕਾਰਾਂ ਤਾਂ ਉਹਨਾਂ ਨੇ ਤਾਂ ਆਪਦਾ ਪੱਖ ਹੀ ਪੂਰਨਾ ਹੈ, ਕਿਉਂਕਿ ਉਹਨਾਂ ਦਾ ਚੱਲ ਰਿਹਾ ਵੀ ਦੁਬਾਰਾ ਫਿਰ ਅਸੀਂ ਆਈਏ, ਠੀਕ ਹੈ, ਅਤੇ ਮੈਂ ਤਾਂ ਜੀ ਡੀ ਲਈ ਭਰੀ ਸੀਗੀ। ਹਾਂਜੀ, ਅਤੇ 6 ਫੁੱਟ ਕੱਦ ਸੀਗਾ, ਸਾਰਾ ਕੁਛ ਪੂਰਾ ਸੀਗਾ ਜੀ, ਪਰ ਫਿਰ ਵੀ ਨਹੀਂ ਕੰਮ ਬਣਿਆ। ਚਲੋ, ਪਿਛਲੀ ਵਾਰ ਵੀ ਇੱਦਾਂ ਹੀ ਹੋਇਆ ਸੀਗਾ, ਜਦੋਂ ਪਿਛਲੀ ਭਰਤੀ ਹੋਈ ਸੀ ਉਦੋਂ ਵੀ ਇੰਟਰਵਿਊ ਵੀ ਹੋ ਗਈ ਸੀਗੀ, ਸਭ ਕੁਛ ਕਲੀਅਰ ਹੋਇਆ ਸੀਗਾ, ਪਰ ਇੰਟਰਵਿਊ ਤੋਂ ਬਾਅਦ ਸਿਫਾਰਸ਼ ਨਹੀਂ ਲੱਗੀ, ਤਾਂ ਬਸ ਸਿਫਾਰਸ਼ ਤੋਂ ਬਿਨਾਂ ਕੰਮ ਰਹਿ ਗਿਆ। ਇਹ ਜਿਹੜੀ ਅੱਜ ਦੀ ਸਰਕਾਰ ਹੈ, ਠੀਕ ਹੈ, ਇਹ ਸਿਫਾਰਸ਼ ਤੋਂ ਬਿਨਾਂ ਨਹੀਂ ਰੱਖਦੀ ਕੋਈ ਵੀ ਬੰਦਾ। ਤੁਸੀਂ ਚਾਹੁੰਦੇ ਹਾਂ ਵੀ ਬਦਲਾਅ ਆਉਣਾ ਚਾਹੀਦਾ ਹੈ? ਹਾਂਜੀ ਹਾਂਜੀ, ਜ਼ਰੂਰ ਜੀ, ਕਿਉਂਕਿ ਬਦਲਾਅ ਨਾਲ ਹੀ ਸਰਕਾਰਾਂ ਬਦਲਦੀਆਂ ਰਹਿਣਗੀਆਂ, ਤਾਂ ਹੀ ਗਰੀਬ ਲੋਕਾਂ ਦੇ, ਦਲਿਤ ਪਰਿਵਾਰਾਂ ਦੇ ਕੰਮ ਜਿਹੜੇ ਹੁੰਦੇ ਰਹਿਣਗੇ, ਠੀਕ ਹੈ। ਅਤੇ ਜੇ ਸਰਕਾਰ ਇੱਕ ਹੀ ਸਰਕਾਰ ਰਹੀ ਤਾਂ ਫਿਰ ਉਹਨਾਂ ਨੇ ਕੰਮ ਤਾਂ ਉਹਨਾਂ ਨੂੰ ਕੀ ਕਰਨੇ ਜੀ, ਅਤੇ ਇਸ ਨਾਲ ਬੇਰੁਜ਼ਗਾਰੀ ਵਧੂਗੀ ਅਤੇ ਨਸ਼ਾ ਤਾਂ ਵਧਣਾ ਹੀ ਵਧਣਾ ਫਿਰ ਬੇਰੁਜ਼ਗਾਰੀ ਦੇ ਨਾਲ। ਜਿਹੜਾ ਕਹਿ ਰਿਹਾ ਵੀ 70% ਜਿਹੜਾ ਨੌਜਵਾਨ ਹੈ ਉਹ ਪੰਜਾਬ ਦਾ ਨਸ਼ਾ ਹੀ ਹੋ ਗਿਆ, ਜਦਕਿ ਜਿਹੜੀ ਸਰਕਾਰ ਆ ਉਹ ਕਹਿੰਦੀ ਹੈ ਵੀ ਇਹ ਸਭ ਝੂਠ ਹੈ, ਜਦਕਿ ਦੂਜੀਆਂ ਸਾਰੀਆਂ ਪਾਰਟੀਆਂ ਇਹ ਗੱਲ ਨੂੰ ਮੰਨਦੀਆਂ ਵੀ 70% ਜਿਹੜਾ ਨੌਜਵਾਨ ਆ ਉਹ ਨਸ਼ਿਆਂ 'ਚ ਗਲਤਾਨ ਹੈ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ? ਇਹ ਦੇਖੋ ਜੀ, ਇਹ ਸੱਚ ਗੱਲ ਹੈ ਕਿ ਨਸ਼ਾ ਬਹੁਤ ਪੰਜਾਬ ਦੇ ਵਿੱਚ, ਕਿਉਂਕਿ ਜਿਹੜਾ ਬੇਰੁਜ਼ਗਾਰ ਹੈਗਾ ਉਹਨੇ ਤਾਂ ਨਸ਼ਾ ਕਰਨਾ ਹੀ ਕਰਨਾ ਹੈ, ਕਿਉਂਕਿ ਜਦੋਂ ਉਹਨੂੰ ਨੌਕਰੀ ਨਹੀਂ ਮਿਲੀ ਤਾਂ ਉਸਨੇ ਕੁਛ ਨਾ ਕੁਛ ਕਰਨ ਲਈ, ਤਾਂ ਫਿਰ ਨਸ਼ਾ ਤਾਂ ਨਸ਼ੇ ਦਾ ਰਾਹ ਤਾਂ ਉਹ ਚੁਣੂ ਹੀ ਚੁਣੂਗਾ ਜੀ, ਠੀਕ ਹੈ ਜੀ। ਅਤੇ ਜੇ ਉਸਨੂੰ ਰੁਜ਼ਗਾਰ ਦਿੱਤਾ ਜਾਵੇ
कोई ज़्यादा नहीं कोई 10-12-15 हज़ार तक भी दिता जाए, चलो भी वह सुबह जाए शाम आए तो लालच च लगे रहो तो नशे तो भी दूर रहो तो सारे तो दूर रहोगे। हाँ जी, तुहाडा इह पिंड थांदे वाला जी, थांदे वाले दे विच कई स्कीमां सरकार ने गरीब परिवारां लई भी कीतियां ते किसानां लई भी कीतियां जारी कीतियां, तुहानूं इहदा लाहा मिलदा? वेखो सर, इहदे च गल हैगी आ वी पेंशन मिल रही आ, उह जिमींदार लोकां नूं वी मिलदी आ, सानूं वी मिलदी आ। आटा दाल दी स्कीम आ, पहलां तां सरकार सुती रही आ, हुण आ साल डेढ़ साल दा ही मिलन लग्या हैगा, ते पहलां जी सानूं इहदा कोई लाभ नहीं सीगा। आ पेंशनां पुंशनां ही सीगियां पहलां तां, इह सानूं दिंदे रहे आ तो बैंकर ही करती, हूँ इन्होंने ऐसा झवेला पाया भी इन्हों बैंकर ही कर दो, कोई आधार कार्ड मंग लिया कदे कुछ मंग लिया इस तरह। हाँ जी, 4-4 महीने हो गए कोई नहीं सुनवाई हुई। एक नरेगा के तहत काम जाने के मजदूर नरेगा दिहाड़िया के काम कराया जाता है, दिहाड़िया पूरी मिल रही तुम्हें पैसा मिल रहा? वेखो जी, ये चो है कोई यह अनपढ़ बुढ़िया है, अनपढ़ बंदे जोड़े लगे फिरते हैं नरेगा, तो ना तो इन्हों पता भी सानू दिहाड़ी कि मिल रही है, ना सन इन्हों ये पता भी साढ़े दिन किन्ने हो गए तो किन्ने रुपये बनते हैं, ये धूड़ जी टट्टू भजाई फिरते हैं, ज जिन्हें देते उन्हें लेके जेब पा लें, इसलिए तरो इन्हों धक्का हो रहा जी। हाँ जी, एक होर सरकार ने मजदूर जोड़े आह खराबे के चैक वंडे, जिमें कि किसानों फसल खराबे के देते, मजदूर जाने कि नरमा चुगाई का जोड़ा नुकसान होया वो चैक वंडे, वो मिले है? हाँ जी, कुछ मिले है, कुछ नहीं मिले जी। ਉਹਦਾ ਕੀ ਕਾਰਨ ਹੈ ਜੀ, ਜਿਨ੍ਹਾਂ ਨੂੰ ਨਹੀਂ ਮਿਲੇ ਉਹਦਾ ਕਾਰਨ ਇਹ ਜੀ? ਵੇਖੋ, ਇਹ ਪਾਰਟੀ ਬਾਜੀ ਆ, ਕੁਛ ਤਾਂ ਜਿਹੜੇ ਜਿਸ ਦੇ ਨਾਲ ਜੁੜੇ ਹੈਗੇ ਆ, ਹਾਂ ਜਿਹੜੇ ਸਰਪੰਚ ਦੇ ਨਾਲ ਸੀਗੇ ਉਹਨਾਂ ਨੂੰ ਮਿਲ ਗਏ, ਜਿਹੜੇ ਸਾਡੇ ਵਰਗੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਉਲਟ ਪਾਸੇ ਆ, ਉਹਨਾਂ ਨੂੰ ਨਹੀਂ ਜੀ ਮਿਲੇ। ਤੁਹਾਡੇ ਪਿੰਡ ਕਦੇ ਸੰਗਤ ਦਰਸ਼ਨ ਕੀਤਾ ਮੁੱਖ ਮੰਤਰੀ ਨੇ? ਵੇਖੋ ਜੀ, ਬਾਲ ਸਾਹਿਬ ਆਉਂਦੇ ਸੰਗਤ ਦਰਸ਼ਨ ਕਰਨ, ਕਦੇ ਗਰੀਬ ਬੰਦੇ ਨੂੰ ਕਿਸੇ ਨੂੰ ਹੱਥ ਬੜਾ ਕਰਕੇ ਕੋਈ ਬੰਦਾ ਕਹਿ ਦੇ ਵੀ ਸਾਨੂੰ ਗੱਲ ਕਰਨ ਦਿੱਤੀ ਆ? ਨਹੀਂ ਜੀ। ਮੁੱਖ ਮੰਤਰੀ ਦੇ ਸੰਗਤ ਦਰਸ਼ਨਾਂ ਤੇ ਤੁਹਾਨੂੰ ਨੇੜੇ ਨਹੀਂ ਲੱਗਣ ਦੇ? ਹਾਂਜੀ ਹਾਂਜੀ, ਇਹ ਤਾਂ ਜੀ ਜਿਹੜੇ ਸਰਪੰਚ ਆ ਜਾਂ ਕੋਈ ਮੋਤਵਾਰ ਬੰਦੇ ਆ ਉਹੀ ਗੱਲ ਕਰਦੇ ਆ, ਸਾਨੂੰ ਤਾਂ ਕਦੇ ਗੱਲ ਹੀ ਨਹੀਂ ਕਰਨ ਦਿੱਤੀ ਜੀ, ਨਾ ਹੀ ਸਾਨੂੰ ਕਿਤੇ ਆਪਣੀਆਂ ਦੁੱਖ ਤਕਲੀਫਾਂ ਦੱਸਣ ਦਿੱਤੀਆਂ ਜੀ। ਹਾਂਜੀ, ਕਰਦੇ ਕਿਉਂਕਿ ਔਰਤਾਂ ਦਾ ਅਹਿਮ ਰੋਲ ਹੁੰਦਾ ਸਰਕਾਰ ਬਣਾਉਣ ਦੇ ਵਿੱਚ, ਅਤੇ ਔਰਤਾਂ ਨੂੰ ਵੀ ਬਰਾਬਰ ਦੇ ਅਧਿਕਾਰ ਦੇਣ ਦੀਆਂ ਗੱਲਾਂ ਵੱਖ ਵੱਖ ਸਰਕਾਰਾਂ ਕਰਦੀਆਂ ਰਹੀਆਂ, ਅਤੇ ਅਸੀਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਸਰਕਾਰ ਕਹਿ ਰਹੀ ਹੈ ਵੀ ਅਸੀਂ ਔਰਤਾਂ ਲਈ ਬੜਾ ਕੁਝ ਕੀਤਾ ਹੈ, ਕੇਂਦਰ ਸਰਕਾਰ ਨੇ ਹੁਣ ਤਾਂ ਜਿਹੜੀਆਂ ਗਰੀਬ ਪਰਿਵਾਰਾਂ ਦੀਆਂ ਔਰਤਾਂ ਉਹਨਾਂ ਨੂੰ ਤਾਂ ਗੈਸ ਚੁੱਲ੍ਹੇ ਸਿਲੰਡਰ ਤੱਕ ਦਿੱਤੇ, ਤੁਹਾਨੂੰ ਮਿਲਿਆ ਕੋਈ ਇਹਦਾ ਲਾਭ? ਨਹੀਂ ਜੀ, ਸਾਨੂੰ ਕਦੇ ਵੀ ਕੋਈ ਸਰਕਾਰੀ ਚੀਜ਼ ਨਹੀਂ ਮਿਲੀ, ਕਦੇ ਵੀ ਕੋਈ ਆ ਕੇ ਸਰਕਾਰ ਕਹਿ ਦੇਵੇ ਵੀ ਜਾਂ ਲੈਟ ਹੀ ਨਾ ਮਿਲੀਆਂ ਹੋਣ, ਜਾਂ ਕੋਈ ਮੀਟਰ ਲੱਗੇ ਹੋਣ, ਜਾਂ ਕੋਈ ਆ ਪੈਨਸ਼ਨਾਂ ਲੱਗੀਆਂ ਸੀ ਉਹ ਵੀ ਕਦੇ ਕੱਟ ਦੀਆਂ ਕਦੇ ਲਾ ਦੀਆਂ, ਮੇਰੀ ਕੁੜੀ ਵਿਚਾਰੀ ਨਿਧੀਦਾ ਨਹੀਂ ਸੀ ਉਹਦੀ ਵੀ ਪੈਨਸ਼ਨ ਕੱਟੀ ਗਈ, ਅਤੇ ਹਜੇ ਤੱਕ ਕੋਈ ਮੂੰਹ ਸਰ ਨਹੀਂ ਬਣਿਆਗਾ, ਕਦੇ ਕੋਈ ਸਰਕਾਰ ਨੇ ਚੀਜ਼ ਕੋਈ ਵੀ ਆ ਕੇ ਕਹਿ ਸਕਦਾ ਵੀ ਜਾਂ ਅਸੀਂ ਆਹ ਬਣਾਇਆ ਪਿੰਡ ਦੇ ਵਿੱਚ ਆਹ ਬਣਾਇਆ, ਹੁਣ ਪਤਾ ਨਹੀਂ ਕਿਵੇਂ ਆਹ ਸੜਕਾਂ ਬਣਾਉਣ ਲੱਗ ਗਏ, ਨਹੀਂ ਕਦੇ ਵੀ ਕੋਈ ਚੀਜ਼ ਨਹੀਂ ਬਣੇਗੀ ਸਰਕਾਰੋਂ ਕਦੇ ਵੀ। ਇੱਕ ਲੜਕੀਆਂ ਨੂੰ ਸ਼ਗਨ ਸਕੀਮ ਚ ਉਹ ਕੋਈ ਦਿੱਤੇ ਜਾਂਦੇ ਆ ਜੀ ਸ਼ਗਨ? ਦੋ ਕੁੜੀਆਂ ਵਿਆਹ ਲਈਆਂ, ਇੱਕ ਨੂੰ ਤਾਂ 15 ਸਾਲ ਹੋ ਗਏ ਅਤੇ ਇੱਕ ਨੂੰ ਹੁਣ 4 ਸਾਲ ਹੋ ਗਏ, ਕੋਈ ਸ਼ਗਨ ਸਕੀਮ ਨਹੀਂ ਮਿਲੀ ਕਿਸੇ ਵੀ, 3-3 ਵਾਰੀ ਫਾਈਲਾਂ ਭਰਾਤੀਆਂ ਸਰਪੰਚਾਂ ਨੇ, ਅਤੇ ਪਤਾ ਨਹੀਂ ਸਰਪੰਚ ਘਰੇ ਰੱਖ ਲੈਂਦੇ ਅਤੇ ਪਤਾ ਨਹੀਂ ਸਰਪੰਚ ਆਪ ਖਾ ਜਾਂਦੇ, ਇਹ ਨਹੀਂ ਪਤਾ ਵੀ ਸਰਕਾਰ ਹੀ ਨਹੀਂ ਦਿੰਦੀ ਗੀ ਕਿ ਲਾਰੇ ਲਾਉਂਦੀ, ਸਰਕਾਰ ਨੇ ਕਦੇ ਕੁਛ ਨਹੀਂ ਦਿੱਤਾ ਕਿ ਸਾਨੂੰ, ਲਾਰੇ ਸਾਨੂੰ ਬਹੁਤ ਲਾਏ ਸਰਕਾਰ ਨੇ। ਇੱਕ ਖਰਾਬੇ ਦੇ ਚੈੱਕ ਕਹਿੰਦੇ ਆਏ ਸੀਗੇ ਗਰੀਬ, ਜੇ ਕਿਸਾਨਾਂ ਨੂੰ ਉਹਦਾ ਨੁਕਸਾਨ ਦਿੱਤਾ ਹੈ ਮੁਆਵਜ਼ਾ ਦਿੱਤਾ ਹੈ, ਤੇ ਜਿਹੜੇ ਗਰੀਬ ਨਰਮਾ ਚੁਗਾਈ ਵਾਲੇ ਮਜ਼ਦੂਰ ਸੀ ਉਹਨਾਂ ਨੂੰ ਵੀ ਚੈੱਕ ਦਿੱਤੇ ਆ? ਇਹ ਵੀ ਨਹੀਂ ਦਿੱਤੇ? ਨਹੀਂ ਦਿੱਤੇ, ਕਿੰਨਿਆਂ ਨੂੰ ਆਏ ਆ? 4-5 ਆਏ ਹੋਣੇ ਆ, 10-15, ਪਰ ਨਹੀਂ ਮਿਲੇ, ਉਹ ਵੀ ਨਹੀਂ ਮਿਲੇ, ਕਦੇ ਵੀ ਨਹੀਂ ਮਿਲਿਆ ਸਰਕਾਰ ਨੂੰ ਇਸ ਪਿੰਡ ਦੇ ਵਿੱਚ, ਤਾਂ ਕਦੇ ਵੀ ਸਰਕਾਰ ਨੂੰ ਕਦੇ ਕੁਛ ਨਹੀਂ ਮਿਲਿਆਗਾ। ਹਾਂ, ਕੋਈ ਵੀ ਆ ਕੇ ਚੀਜ਼ ਪੜਤਾਲ ਸਕਦੇ ਆ ਵੀ ਸਰਕਾਰ ਨੂੰ ਆਹ ਚੀਜ਼ ਬਣੀ ਆ, ਪਰ ਘਰਾਂ ਨੂੰ ਨਹੀਂ ਮਿਲੇਗੀ, ਜੇ ਬਣਾਈਆਂ ਹੋਣਗੀਆਂ ਸੜਕਾਂ ਬਣਾਈਆਂ ਹੋਣਗੀਆਂ ਅਤੇ ਕੋਈ ਹੋਰ ਚੀਜ਼ ਬਣਾਈ ਹੋਣੀ ਆ ਸਾਂਝੀ ਜਿਹੜੀ ਬਣਾਈ ਆ, ਪਰ ਨਹੀਂ ਮਿਲੀ। ਜਿਹੜੇ ਵੋਟਾਂ ਦੇ ਪੈਸੇ ਕਹਿ ਦਿੰਦੇ ਵੰਡਦੇ ਅਸੀਂ, ਉਹ ਵੀ ਜਿਨ੍ਹਾਂ ਨੂੰ ਦਿੱਤੇ ਹੁੰਦੇ ਉਹ ਹੀ ਰੱਖ ਲੈਂਦੇ, ਉਹ ਹੀ ਮਹੀਨੇ ਕੁ ਬਾਅਦ ਆਪਦੇ ਵੱਡੇ ਵੰਨੀਆਂ ਕੋਠੀਆਂ ਪਾ ਲੈਂਦੇ ਅਤੇ ਵੰਨੇ ਗੇਟ ਲਾ ਲੈਂਦੇ ਜਾਂ ਮੁਕਤਸਰ ਜਾ ਕੇ ਲੈ ਲੈਂਦੇ, ਪਰ ਸਾਨੂੰ ਕਦੇ ਨਹੀਂ ਕੁਛ ਮਿਲਿਆ, ਸਾਨੂੰ ਕਦੇ ਕੁਛ ਨਹੀਂ ਮਿਲਿਆ। ਗਰੀਬਾਂ ਨੂੰ ਵੋਟਾਂ ਦੇ ਪੈਸੇ ਸਾਨੂੰ ਦੇ ਕੇ 500-500 ਪਤਾ ਨਹੀਂ 10-10 ਹਜ਼ਾਰ ਰੁਪਈਆ ਲਿਖ ਲੈਂਦੇ ਸਾਡੇ ਸਿਰ, ਜਦੋਂ ਅਨਪੜ੍ਹ ਪਤਾ ਨਹੀਂ 20-20 ਹਜ਼ਾਰ ਲਿਖ ਲੈਂਦੇ, ਅਤੇ ਉਦੋਂ ਪਤਾ ਲੱਗਦਾ ਜਿਨ੍ਹਾਂ ਦੇ ਘਰੇ ਪੈਸੇ ਵੰਡੀ ਦੇ ਵੀ ਇਹਨਾਂ ਦੇ ਵੱਲੇ ਗੇਟ ਲੱਗ ਗਏ। ਅਤੇ ਇੱਕ ਹੁਣ ਲੜਕੀਆਂ ਨੂੰ ਸਰਕਾਰ ਨੇ ਸਾਈਕਲ ਵੀ ਦਿੱਤੇ ਆ ਜਿਹੜੀਆਂ ਸਕੂਲਾਂ 'ਚ ਪੜ੍ਹਦੀਆਂ ਨੇ? ਸੀ ਉਹ ਦਿੱਤੇ ਸਾਡੇ ਪਿੰਡ 'ਚ 2 ਵਾਰੀ ਮਿਲ ਗਏ ਸਰ, ਸਾਈਕਲ 2 ਵਾਰੀ ਮਿਲੇ ਆ। ਚਲੋ ਮਾਤਾ ਜੀ, ਮਾਤਾ ਜੀ ਤੁਹਾਨੂੰ ਪੈਨਸ਼ਨ ਮਿਲਦੀ ਆ? ਨਹੀਂ ਮਿਲਦੀ। ਕਿੰਨੀ ਉਮਰ ਆ ਤੁਹਾਡੀ? ਮੇਰੀ ਉਮਰ ਹੈਗੀ ਹੈ 50-60 ਸਾਲ ਦੀ ਤਾਂ ਹੈਗੀ, ਉਹ ਕਾਗਜ਼ ਪੱਤਰ ਬਣ ਗਏ ਸਾਡੇ। 60 ਸਾਲ ਤੋਂ ਉੱਤੇ ਹੋ ਤੁਸੀਂ? ਹਾਂ, ਕਿਉਂਕਿ ਪੈਨਸ਼ਨ ਜਿਹੜੀ ਆ ਉਹ 60 ਸਾਲ ਦੇ ਬਜ਼ੁਰਗ ਨੂੰ ਮਿਲਦੀ ਹੈ, ਤੁਹਾਡੀ ਉਮਰ 60 ਸਾਲ ਤੋਂ ਉੱਤੇ ਹੈ? ਉੱਤੇ ਹੈ।
ਕੀ ਕਹਿੰਦੇ ਆ ਪੈਨਸ਼ਨ ਨੂੰ? ਪੈਨਸ਼ਨ ਸਾਡੇ ਪੱਤੇ ਕਾਗਜ਼ ਬਣ ਗਏ ਆ। ਅੱਛਾ, ਕਾਗਜ਼ ਬਣ ਗਏ ਆ ਤੇ ਸਾਨੂੰ ਪੈਨਸ਼ਨ ਦੀ ਰਾਹਦਾਰੀ ਨਹੀਂ ਮਿਲੀ ਹਜੇ। ਇੱਕ ਆਟਾ ਦਾਲ ਤੁਹਾਨੂੰ ਸਕੀਮ 'ਚ ਮਿਲਦਾ? ਆਟਾ ਸਾਨੂੰ ਕਣਕ ਐਤਕੀ ਮਿਲੀ ਹੈ, ਮੁੜ ਨਹੀਂ ਮਿਲੀ। ਕਿੰਨੇ ਚਿਰ ਬਾਅਦ ਮਿਲੀ ਹੈ ਸਾਨੂੰ? ਮਿਲੀ ਜਿਉਂ ਕਾਟ ਬਣੇ ਬਾਦਲ ਦੇ ਉੱਤੇ ਇੱਕ ਵਾਰੀ ਮਿਲੀ। ਹਾਂ, ਗਰੀਬਾਂ ਦੇ ਨਹੀਂ ਬਣਦੇ ਗੇ, ਜੋ ਬਣੇ ਸਭ ਜ਼ਿਮੀਂਦਾਰਾਂ ਦੇ ਬਣੇ। ਗਰੀਬ ਤਾਂ ਅਜੇ ਲੁੰਕਦੇ ਫਿਰਦੇ ਕਾਟਾਂ ਨੂੰ। ਕਾਰਡ ਜਿਹੜੇ ਆ ਨੀਲੇ ਕਾਰਡ ਬਣਦੇ ਉਹ ਤਾਂ ਗਰੀਬੀ ਰੇਖਾ ਵਾਲਿਆਂ ਦੇ ਬਣਦੇ। ਬਹੁਤ ਰਹਿ ਗਏ ਜ਼ਿਮੀਂਦਾਰਾਂ ਦੇ, ਜ਼ਿਮੀਂਦਾਰ ਤਾਂ ਸਾਡੇ ਵੇਂਦਾ ਤੋਂ ਟਰਾਲੀਆਂ ਭਰ ਭਰ ਲੈ ਜਾਂਦੇ, ਅਸੀਂ ਲੁੰਕਦੇ ਰਹਿ ਜਾਂਦੇ ਹਾਂ। ਉੱਥੇ ਫਿਰ ਦਿਲ ਤਾਂ ਸਾਡਾ ਵੀ ਦੁਖੀ ਹੁੰਦਾ ਵੀ ਸਾਡੀਆਂ ਵੋਟਾਂ ਕਿੱਧਰ ਜਾਂਦੀਆਂ। ਜਦੋਂ ਕਣਕ ਵੰਡਦੇ ਤੁਸੀਂ ਆ ਕੇ ਆਪ ਖੁਦ ਵੇਖ ਸਕਦੇ ਹੋ ਉਸ ਵੇਲੇ 'ਤੇ ਵੀ ਕਿੰਨੀਆਂ ਕਾਟ ਜ਼ਿਮੀਂਦਾਰਾਂ ਦੇ ਅਤੇ ਕਿੰਨੇ ਗਰੀਬਾਂ ਦੇ। ਉੱਥੇ ਕੱਲ੍ਹ ਪੈਨਸ਼ਨ ਦੇ ਕਾਗਜ਼ਾਂ ਪਿੱਛੇ ਲੋਕ ਰੋਈ ਜਾਣ ਜ਼ਿਮੀਂਦਾਰਨੀਆਂ। ਮੈਂ ਕਿਹਾ ਮੇਰੇ ਕੋਲ 2 ਕਨਾਲਾਂ ਵੀ ਜ਼ਮੀਨ ਹੁੰਦੀ ਮੈਂ ਕਦੇ ਨਹੀਂ 500 ਰੁਪਏ ਸਰਕਾਰ ਦਾ ਲੈਂਦੀ ਸੀ, ਅਤੇ ਇਹਨਾਂ ਕੋਲ ਇੰਨੇ ਇੰਨੇ ਕਿੱਲੇ ਆ, 20-20 ਕਿੱਲੇ, 40-40 ਕਿੱਲੇ, ਇਹ ਅਜੇ 500 ਨੂੰ ਬੈਠੀਆਂ ਉੱਥੇ ਰੋਈ ਜਾਣ ਮੰਡੀ 'ਚ। ਜਦੋਂ ਉਹ ਪੈਨਸ਼ਨ ਲੱਗਦੀ ਆ ਉਹ ਇਹ ਪੁੱਛਿਆ ਜਾਂਦਾ ਵੀ ਤੁਹਾਡੇ ਕੋਲ ਜ਼ਮੀਨ ਹੈਗੀ ਹੈ ਕਿ ਨਹੀਂ ਹੈਗੀ? ਉਦੋਂ ਗਰੀਬਾਂ ਦੀ ਪੈਨਸ਼ਨ ਤਾਂ ਘੱਟ ਲੱਗੀ ਹੈ, ਜ਼ਿਮੀਂਦਾਰਾਂ ਦੀ ਲੱਗੀ ਹੈ। ਜੋ ਕੁਛ ਮਿਲਦਾ ਰਾਸ਼ਨ ਕਾਰਡ ਵੀ ਸਭ ਜ਼ਿਮੀਂਦਾਰਾਂ ਨੂੰ ਮਿਲਦਾ। ਇਹ ਕਿਹਦੀ ਮਿਲੀ ਭੁਗਤ ਤੋਂ ਬਿਨਾਂ ਤਾਂ ਹੋ ਹੀ ਨਹੀਂ ਸਕਦਾ, ਕਿਉਂਕਿ ਜੇ ਮੰਨ ਲਓ ਜ਼ਮੀਨ ਦਾ ਕੋਈ ਕਾਗਜ਼ ਪੱਤਰ ਉਹ ਦਿਖਾਉਣਾ ਪੈਂਦਾ ਹੈਗਾ, ਉਹਦੀ ਇਨਕੁਆਇਰੀ ਹੁੰਦੀ ਹੈ ਪਿੰਡ ਦਾ ਜਿਹੜਾ ਸਰਪੰਚ, ਤੁਸੀਂ ਆਪ ਆ ਕੇ ਮੌਕਾ ਵੇਖ ਸਕਦੇ ਆ। ਜੇ ਮੈਂ ਹੋਵਾਂ ਤਾਂ ਜਦੋਂ ਮਰਜ਼ੀ ਇੰਨੇ ਬੰਦੇ ਖੜੇ ਆ, ਤੇ ਮੇਰਾ ਨਾਂ ਚਰਨਜੀਤ ਕਰਾ ਗੁਰਦੌਰ, ਮੇਰੇ ਘਰ ਵਾਲੇ ਨਾ ਦਾਣਾ ਮੰਡੀ 'ਚ ਸਾਡਾ ਘਰ ਆ, ਮੈਨੂੰ ਕਿੱਥੇ ਮਰਜ਼ੀ ਬੁਲਾ ਸਕਦੇ ਆ। ਠੀਕ ਆ, ਜੇ ਮੈਂ ਝੂਠ ਮਾਰਦੀ ਹੋਵਾਂ ਇੱਕ ਵੀ ਝੂਠ ਲਿਖ ਰਿਹਾ ਹੋਵੇ ਤਾਂ ਜਦੋਂ ਵੀ ਜ਼ਿਮੀਂਦਾਰ ਕਿਸਾਨ ਹੋ ਤੁਸੀਂ? ਮੈਂ ਮੇਰਾ ਹੁਣ ਨੀਲਾ ਕਾਰਡ ਨੀ ਬਣਿਆ, ਮੈਨੂੰ ਭਾਈ ਕਨੇਡਾ ਸਕੀਮ ਨੀ ਲਾਗੂ, ਕੋਈ ਵੀ ਸਕੀਮ ਲਾਗੂ ਨੀ। ਮੇਰੇ 2 ਬੇਟੇ ਆ, ਮੇਰੇ ਭਤੀਜੇ ਆ 3, ਉਹਨਾਂ ਨੂੰ ਕੋਈ ਸਕੀਮ ਲਾਗੂ ਨੀ। ਇੱਕ ਜਿਹੜੀ ਸ਼ਗਨ ਸਕੀਮ ਦਾ ਲਾਗੂ ਕੀਤੀ ਹੈ ਉਹਦੇ ਵਿੱਚ ਵੀ ਕਿਸੇ ਭਾਈਬੰਦੀ ਨਾਲ ਮਿਲ ਗਈ ਤਾਂ ਮਿਲ ਗਈ, ਨਹੀਂ ਉਹ ਵੀ ਨਹੀਂ ਮਿਲਦੀ। ਹਾਂਜੀ, ਅਤੇ ਗਰੀਬ ਬਸਤੀਆਂ 'ਚ ਜਿਹੜੇ ਵਿਕਾਸ ਦੇ ਕੰਮ ਹੈ ਉਹ ਵੀ ਹੋਏ? ਉਹ ਵਿਕਾਸ ਦੇ ਹੁਣ ਕਈ ਗਲੀਆਂ ਨਾਲੀਆਂ ਬਣਾ ਤੀਆਂ, ਉਹ ਸਾਰੀਆਂ ਕਿਸੇ ਦੇ ਉਹ ਰਹੇ ਆ। ਕਿੰਨੇ ਚਿਰ ਬਾਅਦ ਬਣੀਆਂ ਗਲੀਆਂ? ਇਹ ਤਕਰੀਬਨ 5 ਸਾਲ ਹੀ ਹੋ ਗਿਆ। ਸਾਨੂੰ ਜਿਉਂ ਦੇਸ਼ ਆਜ਼ਾਦ ਹੋਇਆ ਪੰਜਾਬ ਗਲੀਆਂ ਨਾਲੀਆਂ ਹੀ ਉਲਝਿਆ ਫਿਰਦਾ, ਔਰ ਕੋਈ ਇਹਦੇ 'ਤੇ ਕੋਈ ਇੰਪਰੂਵਮੈਂਟ ਨਹੀਂ ਹੋਣੀ, ਕੋਈ ਇੰਡਸਟਰੀ ਲੱਗਣੀ ਚਾਹੀਦੀ ਆ, ਜੋਬ ਮਿਲੇ ਕਿਸੇ ਨੂੰ। ਹੁਣ ਗਲੀਆਂ ਨਾਲੀਆਂ 'ਚ ਜੋ ਆਜ਼ਾਦ ਹੋਏ ਤੋਂ ਬਾਅਦ ਗਲੀਆਂ ਨਾਲੀਆਂ ਹੀ ਤੁਰਿਆ ਫਿਰਦਾ। ਕਿ ਬਾਦਲ ਸਰਕਾਰ ਕਹਿੰਦੀ ਹੈ ਵੀ ਅਸੀਂ ਗਰੀਬਾਂ ਲਈ ਬਹੁਤ ਕੁਝ ਕਰਦਾ, ਗੱਲਾਂ ਬਾਤਾਂ ਤਾਂ ਬਹੁਤ ਕੁਛ ਹੋਈ ਜਾਂਦਾ, ਪਰ ਔਨ ਗਰਾਊਂਡ ਜਦੋਂ ਨਹੀਂ ਹੁੰਦਾ ਤਾਂ ਉਨੀ ਦੇਰ ਕੋਈ ਸਕਸੈਸਫੁਲ ਨਹੀਂ। ਯਾਨੀ ਕਿ ਗੱਲਾਂ ਬਾਤਾਂ ਹੀ ਆ ਸਰਕਾਰ ਦੀਆਂ, ਜ਼ਮੀਨੀ ਪੱਧਰ 'ਤੇ ਨਹੀਂ। ਮਕਾਨ ਮਜ਼ਦੂਰਾਂ ਨੂੰ ਪਲਾਟ ਦਿੱਤੇ ਆ ਜਾਂ ਕੋਈ ਹੋਰ? ਕੋਈ ਕਦੇ ਨੀ ਕਰਨੌਲੀਆਂ ਕੱਟੀਆਂ, ਕਦੇ ਨੀ ਮਕਾਨ ਪਾ ਕੇ ਦਿੱਤੇ, ਕਦੇ ਵੀ ਸਾਡੇ ਪਿੰਡ ਦੇ ਵਿੱਚ ਕਦੇ ਵੀ ਕਦੇ ਪਲਾਟ ਮਿਲਿਆ ਹੋਵੇ, ਕਦੇ ਵੀ ਕਿਤੇ ਆ ਕੇ ਕਰਨਾ ਮਕਾਨਾਂ ਦੀ ਰਿਪੇਅਰ ਵਾਸਤੇ ਵੀ ਕਹਿੰਦੇ ਵੀ ਅਸੀਂ ਦਿੱਤੇ, ਕਦੇ ਨੀ ਮਿਲਿਆ ਜੀ, ਕਦੇ ਵੀ ਨੀ ਮਿਲਿਆ ਗਾ, ਕਦੇ ਵੀ ਮਿਲਿਆ ਹੋਵੇ। ਹਾਂਜੀ, ਤੁਸੀਂ ਕਿਉਂਕਿ ਸਰਕਾਰ ਬਹੁਤ ਦਾਅਵੇ ਕਰਦੀ ਆ, ਪਰ ਦੇਖਦੇ ਆ ਵੀ ਵਿਕਾਸ ਦੀ ਹਨੇਰੀ ਲਿਆਤੀ ਉਹ ਕਰਤਾ, ਤੁਹਾਡੇ ਆਈ ਆ ਪਿੰਡ 'ਚ? ਨਹੀਂ, ਸਾਡੇ ਤਾਂ ਜੀ ਬੱਸ ਗਲੀਆਂ ਆਹ ਐਤਕੀ ਗਲੀਆਂ ਜਾ ਬਣਾਂਗੇ ਇਹਨਾਂ ਨੇ ਜੀ, ਨਹੀਂ ਤਾਂ ਬੱਸ ਹੀ ਆ ਜਿਹੜੇ ਬੈਂਚ ਰੱਖੇ ਇਹਨਾਂ ਨੇ, ਪਹਿਲੀ ਗੱਲ ਘਰਾਂ 'ਚ ਰਖਾ ਦੇ ਬੈਂਚ ਹੀ ਘਰ ਦੇ ਨੇੜੇ, ਆਹ ਜਿੰਨੇ ਮੋੜ ਆ ਇੱਥੇ ਇੱਕ ਬੈਂਚ ਹੀ ਰੱਖੇ ਇਹਨਾਂ ਨੇ, ਜਿਹੜੀ ਗੱਲ ਆ ਕੋਈ ਨਹੀਂ, ਸਾਰੇ ਉੱਧਰ ਵੇਖ ਲਓ ਗਾਹ ਤੁਸੀਂ ਗਲੀ ਜਾ ਬਣੋਗੇ ਨਹੀਂ ਇੱਥੋਂ ਬੈਂਚ ਸਟਾਰਟ ਹੋ ਜਾਣਗੇ, ਮੁੜ ਕੇ ਕਹਿ ਦਿੰਦੇ ਜੀ ਆਖੇ ਅੱਜ ਇੰਨੇ ਕੁ ਬਣ ਕੇ ਬਸ ਤਾਂ ਨਹੀਂ ਆਏਗੇ, ਉਹ ਲੈ ਗਿਆ ਬਸ ਅਸੀਂ ਕਰਦੇ ਜੀ ਇਹੀ। ਇੱਥੇ ਇੱਕ ਵੀ ਬੰਜ ਦੇ ਇੱਥੇ ਕੁੜੀਆਂ ਮੇਨ ਅੱਡਾ ਜੀ, ਰਿਕ ਅੱਡਾ ਜੀ ਆਪਣੇ ਚਰਸਤੇ ਪੈਂਦੇ ਜੀ, ਪਰ ਇਹਨਾਂ ਨੇ ਅੱਜ ਚਰਸਤੇ ਵਿੱਚ ਬੈਂਚ ਰੱਖਿਆ ਨਹੀਂ ਹਜੇ ਤੱਕ ਜੀ। ਹਾਂਜੀ, ਜਿਹੜੀ ਗੱਲ ਹੈ 6 ਫੁੱਟ ਕਰਦਾ, ਕਹਿੰਦੇ ਆ ਪੰਜਾਬ ਸਰਕਾਰ ਦਾਵਾ ਕਰਦੇ ਕਿ 6 ਫੁੱਟ ਕਰਦਾ, ਅਸੀਂ ਚੱਕਿਆ 6 ਫੁੱਟ ਕਰਦਾ ਮੁੰਡੇ ਦਾ, ਵੇਖੋ ਜੀ ਕਹਿੰਦੇ ਪੰਜਾਬ ਪੁਲਿਸ ਭਰਤੀ ਕਰਦੇ, ਜੇ ਗਰੀਬ ਆ ਤਾਂ ਨਹੀਂ ਭਰਤੀ ਕੀਤਾ ਜੀ, ਮਿਡਲ ਕਲਾਸ ਦੇ ਤਾਂ ਨਹੀਂ ਭਰਤੀ। ਠੀਕ ਹੈ ਜੀ, ਇੰਟਰਵਿਊ 3 ਵਾਰੀ ਹੋ ਗਿਆ, ਦੇਖ ਲਓ 6 ਫੁੱਟ ਕਰਦਾ ਜੀ, ਠੀਕ ਆ 60% ਨੰਬਰ, ਫਿਰ ਵੀ ਨਹੀਂ ਭਰਤੀ ਕੀਤਾ ਪੰਜਾਬ ਸਰਕਾਰ, ਇਹ ਵਾਅਦੇ ਕਰ ਰਹੀ ਹੈ ਪਰ ਪੂਰੇ ਨਹੀਂ ਕਰ ਰਹੀ ਸਰਕਾਰ। ਕਿਉਂ ਨਹੀਂ ਕਰ ਰਹੀ? ਕਿਉਂਕਿ ਅਨੁਸੂਚਿਤ ਜਾਤੀ ਨਾਲ ਸੰਬੰਧ ਰੱਖਦੇ ਹਾਂ,
इतने जनरल भर्ती होते एससी की भर्ती नहीं तो क्यों नहीं हो रहा, क्योंकि धक्का हो रहा थां थां सिफारिश चल रही है, क्यों चल रही है ये लोगों कारण चल रही है, क्योंकि लीडर कहन दे असीं लाइनां 'च खड़े रहने उधर फोन आता फलाने साडा बंदा आ रहा काम कर दी असीं लाइनां 'च खड़े रहने काम दूजा दे हो जांदे जी, सरकार धक्का कर रही है। हाँ जी तुसीं की कहना चाहुंदे ਨਹੀਂ ਆਪਾਂ ਬਸ ਸਰਦਾ ਹੀ ਆਪਣਾ ਦਾ ਬੋਲ ਪਾ ਕੁਝ ਮੜਾ ਨਾ ਨਾ ਬਸ ਉਹਨੇ ਕੁਛ ਤੇ ਚਲੋ ਪਿੰਡ ਥੰਦੇ ਵਾਲਾ ਦੇ ਜਿਹੜੇ ਗਰੀਬ ਪਰਿਵਾਰ ਆ ਉਹਨਾਂ ਦਾ ਬਹੁਤ ਵੱਡਾ ਗਿਲਾ ਪੰਜਾਬ ਸਰਕਾਰ ਦੇ ਨਾਲ ਵੀ ਨੀਤੀਆਂ ਬਣਦੀਆਂ ਨੇ ਦਾਅਵੇ ਕੀਤੇ ਜਾਂਦੇ ਆ ਹੁਣ ਵਾਅਦੇ ਵੀ ਕੀਤੇ ਜਾਣਗੇ ਪਰ ਇਹਨਾਂ ਦਾ ਇਹ ਕਹਿਣਾ ਵੀ ਜਿਹੜੇ ਹੁਣ ਵਾਅਦੇ ਹੋਣਗੇ ਇਹਦੇ ਲਈ ਅਸੀਂ ਇਹ ਸੋਚਿਆ ਵੀ ਬਦਲਾਅ ਹੋਣਾ ਲਾਜ਼ਮੀ ਹੈ ਅਤੇ ਜਿਹੜੀਆਂ ਸਾਨੂੰ ਯੋਜਨਾਵਾਂ ਦੇ ਵਿੱਚ ਪੱਖਪਾਤ ਕੀਤਾ ਗਿਆ ਹੈ ਉਹ ਕਿਤੇ ਨਾ ਕਿਤੇ ਇਹਨਾਂ ਦਾ ਗੁੱਸਾ ਜਿਹੜਾ ਹੈਗਾ ਗਰੀਬ ਪਰਿਵਾਰਾਂ ਦਾ ਸਰਕਾਰ ਪ੍ਰਤੀ ਗਿਲਾ ਵੀ ਹੈ ਵੀ ਜੇ ਸਕੀਮਾਂ ਲਾਗੂ ਹੁੰਦੀਆਂ ਤਾਂ ਉਹਨਾਂ ਨੂੰ ਪੂਰਨ ਤੌਰ 'ਤੇ ਲਾਗੂ ਕੀਤਾ ਜਾਵੇ ਨਾ ਕਿ ਪੱਖਪਾਤ ਕੀਤਾ ਜਾਵੇ। ਹਾਂਜੀ ਤੁਹਾਨੂੰ ਮਿਲ ਰਹੀਆਂ ਸਕੀਮਾਂ ਦਾ ਲਾਭ ਮਿਲਦਾ? ਸਕੀਮਾਂ ਕੁਛ ਨਹੀਂ ਮਿਲਦੀਆਂ ਭਰਾਵਾ, ਆਹ ਵੇਖ ਖਾਲਾ ਸਾਡੇ ਸਰਪੰਚ ਸਾਹਿਬ ਨੇ ਬਣਾਤਾ ਅਤੇ ਉਹ ਨਰਕ ਵੱਜਿਆ ਪਿਆ ਵੇਖ ਲਾ, ਸਾਲ ਹੋਇਆ ਬਣਾਏ ਨੂੰ ਅਤੇ ਸਾਲ ਦਾ ਸਾਡੇ ਬਾਰ ਦੇ ਵਿੱਚ ਖੜਾ, ਜੇ ਅਸੀਂ ਜਾ ਕੇ ਆਖਦੇ ਹਾਂ ਵੀ ਸਾਡਾ ਸਰਪੰਚ ਸਾਹਿਬ ਕੋਈ ਹੱਲ ਕਰੋ, ਹੁਣ ਵੋਟਾਂ ਦਾ ਪ੍ਰੋਗਰਾਮ ਆ ਵੀ ਕੋਈ ਹੱਲ ਕਰੋ ਵੀ ਪਾਣੀ ਨਿਕਲਦਾ ਕਰੋ, ਅਤੇ ਆਹ ਹੁੰਦਾ ਕਿ ਆਪਾਂ ਆਪਣੇ ਬੰਨੇ ਲਾ ਲਓ ਅਤੇ ਸੜਕ 'ਤੇ ਪਾਣੀ ਕੱਢ ਦਿਓ, ਜੇ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਾ, ਕੋਈ ਪ੍ਰਬੰਧ ਨਹੀਂ, ਅਤੇ ਜੇ ਅਸੀਂ ਹੁਣ ਪਾਣੀ ਕੱਢਦੇ ਸੜਕ 'ਤੇ ਅਤੇ ਫਿਰ ਇਹ ਦੁਕਾਨਾਂ ਵਾਲੇ ਦੇ ਬਾਰ 'ਚ ਆਉਂਦਾ, ਫਿਰ ਸਾਨੂੰ ਦੁਕਾਨਾਂ ਵਾਲੇ ਲੜਦੇ ਆ ਵੀ ਤੁਹਾਡਾ ਗੰਦਾ ਪਾਣੀ ਸਾਡੇ ਬਾਰਾਂ 'ਚ ਖੜਦਾ ਬਈ, ਸਾਡੇ ਗਾਹਕ ਆਉਂਦੇ ਆ ਅਤੇ ਸਾਨੂੰ ਮੁਸ਼ਕ ਮਾਰਦਾ, ਹਾਰ ਕੇ ਭਰਾਵਾ ਹੁਣ ਆਵੇ ਖੜਾ ਬਾਰਾਂ ਦੇ ਵਿੱਚ, ਹੁਣ ਤੁਹਾਨੂੰ ਦੱਸਦੇ ਹੁਣ ਵੀ ਪਾਣੀ ਐਡਾ ਐਡਾ ਖਾ ਐਡਾ ਐਡਾ ਪਾਣੀ ਸਾਡੇ ਬਾਰਾਂ ਦੇ ਵਿੱਚ ਖੜਾ, ਜਦੋਂ ਅਸੀਂ ਕਿਸੇ ਨੂੰ ਆਉਂਦੇ ਉਦੋਂ ਸਾਡਾ ਕੋਈ ਹੱਲ ਵੀ ਨਹੀਂ ਕਰਦੇ, ਜੇ ਆਹ ਸਲਿੱਪ ਸਾਨੂੰ ਆਈ ਆ ਸਾਡਾ 3 ਮਹੀਨੇ ਦਾ ਨਾਮ ਬੋਲੀ ਜਾਂਦਾ, ਜਿਹੜਾ ਭਾਈ ਦਿੰਦਾ ਲੰਬਰਦਾਰ ਉਹ ਹੈਗਾ ਲੰਬਰਦਾਰ ਕਿ ਕਹਾਉਣਾ, ਉਹ ਵੀ ਸਾਨੂੰ ਹੁਣ ਜੇ ਅਸੀਂ ਇੱਥੇ ਆਇਆ ਸੀਗਾ ਰੋਜੀ ਬਰਕੰਦੀ ਅਸੀਂ ਉਹਨੂੰ ਆਖਿਆ ਵੀ ਬਈ ਸਾਡੀ ਸਲਿੱਪ ਨਹੀਂ ਆਈ ਸਾਨੂੰ, ਅਤੇ ਲਾਲਾ ਸਰਪੰਚਾਂ ਦਾ ਕਿ ਲੰਬਰ ਮੂਜ ਮਿਲਾਵਾਂਗੇ, ਬਈ ਜੇ ਤਾਂ ਵੋਟਾਂ ਪੈ ਗਈਆਂ ਫਿਰ ਸਾਡੇ ਕਿਹਨੇ ਲਾਉਣੀਆਂ? ਪਾਣੀ ਪੀਣ ਵਾਲਾ ਪਾਣੀ ਤੁਹਾਨੂੰ ਮਿਲ ਰਿਹਾ? ਪੀਣ ਵਾਲਾ ਪਾਣੀ ਭਰਾਵਾ ਅਸੀਂ ਤਾਂ ਨਹਿਰ ਤੋਂ ਲਿਆਉਂਦੇ, ਕਿੰਨੇ ਚਿਰ ਤੋਂ ਨਹੀਂ ਮਿਲ ਰਿਹਾ? ਤਾਂ ਪਾਣੀ ਤਾਂ ਹੁਣ ਸਾਰੀ ਉਮਰ ਦਾ ਹੀ ਹੈ ਨਹੀਂ ਇੱਥੇ ਤਾਂ, ਇਸ ਪਿੰਡ 'ਚ ਤਾਂ ਸਾਰੀ ਉਮਰ ਦਾ ਪਾਣੀ ਹੈ ਨਹੀਂ ਬਾਈ, ਟੂਟੀਆਂ 'ਚ ਤੁਹਾਡੇ ਘਰਾਂ 'ਚ ਟੂਟੀਆਂ ਨਹੀਂ ਲੱਗੀਆਂ, ਪਾਣੀ ਨਹੀਂ ਆ ਰਿਹਾ? ਨਹੀਂ ਪਾਣੀ ਤਾਂ ਟੂਟੀਆਂ ਅਸੀਂ ਤਾਂ ਲਵਾਈਆਂ ਨਹੀਂ ਭਰਾਵਾ, ਸਾਡੇ ਤਾਂ ਆਇਆ ਨਾ ਵੀ ਇਹ ਵੀ ਪਾਣੀ ਨਹਿਰ ਤੋਂ ਮੁੰਡੇ ਲਿਆਉਂਦੇ ਆ, ਪਹਿਲਾਂ ਤੁਸੀਂ ਆਰੇ ਤੋਂ ਲਿਆਉਂਦੇ ਸੀਗੇ, ਸਾਡੇ ਆਰਾ ਵੀ ਲੱਗਾ ਵੀ ਇੱਥੋਂ ਮਿਲਦਾ ਸੀ, ਹੁਣ ਮੁੰਡੇ ਨਹਿਰ ਤੋਂ ਲਿਆਉਂਦੇ ਆ, ਬਾਕੀ ਜਿਹਨਾਂ ਟੂਟੀਆਂ ਹੈਗੀਆਂ ਮਾੜਾ ਮੋਟਾ ਪੀਂਦੇ ਪਰ ਨਹੀਂ ਪੀਂਦੇ ਪਾਣੀ, ਪੀਣ ਵਾਲਾ ਪਾਣੀ ਜਿਹੜਾ ਉਹ ਟੂਟੀਆਂ 'ਚ ਆਉਂਦਾ ਨਹੀਂ? ਆਉਂਦਾ ਨਹੀਂ ਜੀ। ਕਿੰਨੇ ਚਿਰ ਤੋਂ ਨਹੀਂ? ਬਹੁਤ ਚਿਰ ਤੋਂ ਹੀ ਨਹੀਂ, ਜਦੋਂ ਦਾ ਲੱਗਿਆ ਉਦੋਂ ਦਾ ਹੀ ਨਹੀਂ ਆਉਂਦਾ ਜੀ। ਨਹੀਂ ਤੁਸੀਂ ਕਦੇ ਆਖਿਆ ਨਹੀਂ ਸਰਪੰਚ ਨੂੰ ਜਾਂ ਕਿਸੇ ਲੀਡਰ ਨੂੰ? ਆਖਿਆ ਆ ਨਹੀਂ ਆ ਜੀ, ਤੋ ਫਿਰ ਕਹਿੰਦੇ ਲੈ ਬਿੱਲ ਭਰੋ ਤੁਸੀਂ ਪਾਣੀ ਆਊਗਾ, ਆਉਂਦਾ ਨਹੀਂ। ਪੱਥਰ 'ਚ ਪੈਂਦਾ ਪਾਣੀ ਕਰ ਦਿਓ ਤੇ ਬਿੱਲ ਲੈ ਲਓ। ਹਾਂ ਕੋਈ ਨਰੇਗਾ ਵਾਲੇ ਜੀ ਪੈਸੇ ਨਹੀਂ ਆਉਂਦੇ, ਅਸੀਂ 2-2 ਮਹੀਨੇ ਕੰਮ ਕਰਕੇ ਕੋਈ ਨਹੀਂ, ਅਸੀਂ ਕੋਈ ਕਿਸੇ ਕਿਹੜੀ ਬੈਂਕ 'ਚ ਜਾਵੜ ਦੇ ਕੋਈ ਨਾ ਕੋਈ ਦੱਸ ਨਾ ਪੁੱਛ ਸਾਡੀ ਕੋਈ। ਹਾਂ ਜੀ ਸਰਕਾਰ ਤਾਂ ਕਹਿੰਦੀ ਹੈ ਬਹੁਤ ਅਸੀਂ ਕੰਮ ਗਰੀਬਾਂ ਲਈ ਬਹੁਤ ਨੀਤੀਆਂ ਲੈ ਕੇ ਆਏ ਹੈਗੇ ਹੈ ਵੀ ਸਰਕਾਰ ਨੂੰ ਜਿਹੜਾ ਸਰਕਾਰ ਨੂੰ ਬੜਾ ਸਰਕਾਰ ਕਹਿੰਦੀ ਬਹੁਤ ਕੁਝ ਗਰੀਬਾਂ ਲਈ ਕੀਤਾ ਹੈ ਤੇ ਉਹ ਕਾਲਜਾਂ ਦੇ ਵਿੱਚ ਕੀਤਾ ਹੋਣਾ ਜੀ, ਸਾਡੇ ਕੋਲੇ ਤਾਂ ਕੁਝ ਨਹੀਂ ਆਉਂਦਾ ਗਾ। ਹਾਂ ਸਾਡੇ ਕੋਲੇ ਬਿਲਕੁਲ ਨਹੀਂ, ਸਾਡੇ ਤਾਂ 2-2 ਮਹੀਨੇ ਭੁੱਖੇ ਤੇ ਆਏ ਰਹਿ ਕੇ ਨਰੇਗਾ 'ਚ ਜਾ ਕੇ, ਉਹ ਨਹੀਂ ਪੈਸਾ ਕੋਈ ਆ ਰਿਹਾ। ਹਾਂ ਜੀ ਬਾਦਲ ਦੇ ਪਿੰਡਾਂ ਵੱਲ, ਹਾਂ ਬਾਦਲ ਦੇ ਪਿੰਡਾਂ ਵੱਲ ਜਿਹੜੇ ਪਲੱਛਾਂ ਆਈਆਂ ਤਾਂ ਲੋਕਾਂ ਨੇ ਆਪਦੇ ਪੈਸੇ ਆਪ ਕਢਾਏ ਤੇ ਲਾਏ, ਜਿਹੜੇ ਸਾਡੇ ਪਿੰਡਾਂ 'ਚ ਜਿਨ੍ਹਾਂ ਨੂੰ ਮਿਲੀਆਂ ਸਾਡੇ ਇਸ ਪਿੰਡ ਦੇ ਵਿੱਚ ਪਲੱਛਾਂ ਤੇ ਉਹ ਸਰਪੰਚ ਨੇ ਹੀ ਪੈਸੇ ਕਢਾਏ ਆ ਤੇ ਸਰਪੰਚ ਨੇ ਹੀ ਲਾਏ ਆ, ਉਹ ਨਹੀਂ ਪਤਾ ਵੀ ਉਹਨਾਂ ਨੇ ਇਕੱਲੀ ਨੀਂਹ ਬੰਨੀ ਆ ਤੇ ਲੋਕਾਂ ਨੇ ਆਪਦੇ ਇੱਟਾਂ ਉੱਟਾਂ ਬਾਕੀ ਆਪਦੀਆਂ ਆਪ ਲਾਈਆਂ, ਨੀਂਹ ਨੀਂਹ ਧਰ ਗਏ ਮੁੜ ਕੇ ਉਹਦੇ ਆਪਦੀ ਤਿਆਰ ਕਰ ਲਓ ਤੇ ਫਿਰ ਫੋਟੋ ਲਾ ਕੇ ਲੈ ਜਾਵਾਂਗੇ। ਸ਼੍ਰੀ ਮੁਕਤਸਰ ਸਾਹਿਬ ਦੇ ਨਾਲ ਲੱਗਦਾ ਪਿੰਡ ਹੈ ਸੰਘੂ ਧੌਣ ਜਿੱਥੇ ਅਸੀਂ ਅੱਜ ਪਹੁੰਚੇ ਹਾਂ, ਅਤੇ ਅਸੀਂ ਦੇਖ ਰਹੇ ਹਾਂ ਵੀ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੀ ਚਰਚਾ ਹੁੰਦੀ ਹੈ, ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਹੁੰਦੀ ਹੈ, ਚੰਗੇ ਕੰਮਾਂ ਦੀ ਸਿਫਤ ਹੁੰਦੀ ਹੈ। ਅਸੀਂ ਪਹੁੰਚੇ ਹਾਂ ਸੰਘੂ ਧੌਣ, ਬੈਠੇ ਆ ਇੱਕ ਸੱਥ ਦੇ ਵਿੱਚ, ਬਜ਼ੁਰਗ ਬੈਠੇ ਆ, ਨੌਜਵਾਨ ਵੀ ਬੈਠੇ ਆ, ਅਤੇ ਸਰਕਾਰ ਦੀਆਂ ਕੀ ਨੀਤੀਆਂ ਨੇ ਇਲੈਕਸ਼ਨਾਂ ਦੇ ਵਿੱਚ, ਉਹਨਾਂ ਦਾ ਵੱਖ ਵੱਖ ਪਾਰਟੀਆਂ ਪ੍ਰਤੀ ਕੀ ਨਜ਼ਰੀਆ, ਉਹ ਗੱਲ ਕਰਦੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਇੱਕ ਸਰਕਾਰ ਬਦਲਣ ਜਾ ਰਹੀ ਹੈ, 2017 'ਚ ਵਿਧਾਨ ਸਭਾ ਚੋਣਾਂ ਆ ਗਈਆਂ ਜੀ, ਉਹ 'ਚ ਵੱਖ ਵੱਖ ਪਾਰਟੀਆਂ, ਜਦਕਿ ਅਕਾਲੀ ਦਲ ਦੀ 10 ਸਾਲ ਸਰਕਾਰ ਰਹੀ ਹੈ, ਉਹ ਦਾਅਵੇ ਕਰ ਰਹੀ ਹੈ ਜੀ ਅਸੀਂ ਬੜਾ ਕੁਝ ਕੀਤਾ ਕਿਸਾਨਾਂ ਲਈ, ਬਹੁਤ ਵਧੀਆ ਨੀਤੀਆਂ ਲੈ ਕੇ ਆਏ ਹਾਂ, ਪਰ ਵਿਰੋਧੀ ਕਹਿ ਰਹੇ ਆ ਕਿਸਾਨ ਕਰਜ਼ਾਈ ਹੈ, ਕਿਸਾਨ ਆਪਾਂ ਦੇਖ ਵੀ ਰਹੇ ਹਾਂ ਵੀ ਖੁਦਕੁਸ਼ੀਆਂ ਦੇ ਰਾਹ 'ਤੇ ਪਿਆ, ਆਏ ਦਿਨ ਕੋਈ ਨਾ ਕੋਈ ਖਬਰ ਪੜ੍ਹਨ ਨੂੰ ਮਿਲਦੀ ਹੈ, ਉਹਦਾ ਕੀ ਕਾਰਨ ਹੈ ਜੀ, ਸਰਕਾਰ ਦੀਆਂ ਨੀਤੀਆਂ 'ਚ ਕੋਈ ਕਮੀ ਹੈ ਜਾਂ ਕੋਈ ਦੋਸ਼ ਕਿਸਾਨਾਂ ਦਾ ਵੀ ਹੈ?
देखो जी जिहड़ा बंदा दा काम करदा उहो जिहड़ा करनी भुगतदा असीं तां इह चाहुंदे आ जिहने चंगा काम कीता असीं वोट उसे नूं पावांगे अगे वास्ते साडा काम होना चाहीदा जी। तुसीं जिहड़ियां सरकार दीआं नीतियां उहनां नूं उहनां बारे की कहणा ਕੀ ਕਹੇ ਜੀ ਸਮਝ ਨਹੀਂ ਆ ਰਹੀ ਕੋਈ ਇੱਧਰ ਗੱਲ ਕਰੋ ਇੱਧਰ ਹਾਂਜੀ ਤੁਸੀਂ ਕਿਉਂਕਿ ਬਜ਼ੁਰਗਾਂ ਨਾਲ ਗੱਲ ਹੋਈ ਆ ਉਹ ਕਨਫਿਊਜ਼ ਜਿਹਾ ਥੋੜ੍ਹੇ ਵੀ ਪੰਜਾਬ ਸਰਕਾਰ ਕਹਿ ਰਹੀ ਹੈ ਜੀ ਕਿਸਾਨਾਂ ਨੂੰ ਅਸੀਂ ਪੈਰਾਂ ਸਿਰ ਕਰਨ ਲਈ ਬਹੁਤ ਨੀਤੀਆਂ ਲੈ ਕੇ ਆਏ ਹਾਂ ਜਦਕਿ ਕਿਸਾਨ ਖੁਦਕੁਸ਼ੀਆਂ ਦੇ ਰਾਹ ਪਿਆ ਹੋਇਆ ਉਹਦਾ ਕਾਰਨ ਕੀ ਹੈ ਸਰਕਾਰ ਦੀ ਕੰਮ ਕਾਰ 'ਚ ਕੋਈ ਖੋਟ ਆ ਜਾਂ ਕਿਸਾਨਾਂ ਨੂੰ ਸਮਝ ਨਹੀਂ ਆ ਰਹੀ ਸਰਕਾਰ ਦੀ ਇਹ ਹੈ ਜੀ ਜਿਹੜੀ ਸਾਡੀ ਜ਼ਿਮੀਂਦਾਰਾਂ ਦੀ ਫਸਲ ਆ ਜੀ ਉਹ ਕਿਸੇ ਵੀ ਕੌਡੀਆਂ ਦੇ ਭਾਅ ਵੇਖ ਰਹੀ ਹੈ ਜਦੋਂ ਕੋਈ ਸਾਡੀ ਫਸਲ ਆਉਂਦੀ ਹੈ ਉਹਨੂੰ ਕੋਈ ਨਹੀਂ ਕੋਈ ਪੁੱਛਦਾ ਜੀ ਉਹ ਐਵੇਂ ਮਨ ਛੋਲੇ ਲੈਂਦੇ ਆ ਜੀ ਬਾਕੀ ਸਰਕਾਰ ਚੰਗੇ ਕੰਮ ਤਾਂ ਕੋਈ ਕਰਦੇ ਨਹੀਂ ਨਸ਼ਾ ਸਾਡੇ ਕੋਲ ਵਾਧੂ ਹੈ ਸਰਕਾਰ ਦਾ ਭੇਜਿਆ ਹੋਰ ਕੋਈ ਪਿੰਡਾਂ ਦੇ ਵਿੱਚ ਕੋਈ ਵਿਕਾਸ ਚੰਗਾ ਨਹੀਂ ਹੋ ਰਿਹਾ ਜੀ ਸੜਕਾਂ ਦਾ ਜ਼ਰੂਰ ਆ ਮਾੜਾ ਮੋਟਾ ਹੋਇਆ ਪਰ ਇੰਨਾ ਨਹੀਂ ਵਧੀਆ ਹੀ ਹੋਇਆ ਜੀ ਹਾਂਜੀ ਸਰਕਾਰ ਨੂੰ ਅਸੀਂ ਤਾਂ ਇਹੀ ਅਪੀਲ ਕਰਦੇ ਵੀ ਜਿਹੜਾ ਚੰਗਾ ਆਉਣ ਵਾਲਾ ਸਮਾਂ ਆਊਗਾ ਕੋਈ ਜਵਾਕਾਂ ਦੇ ਭਵਿੱਖ ਦੀ ਖਾਤਰ ਚੰਗੀ ਕੋਈ ਕਿਸੇ ਬੱਚਿਆਂ ਨੂੰ ਨੌਕਰੀ ਮਿਲੇ ਨਸ਼ਾ ਸਾਡੇ ਪੰਜਾਬ 'ਚੋਂ ਮੁਕਤ ਹੋਣਾ ਚਾਹੀਦਾ ਜ਼ਰੂਰੀ ਹੈ ਜੀ ਜਿਹੜਾ ਕੰਮ ਹੈ ਅਸੀਂ ਤਾਂ ਇਹੀ ਅਪੀਲ ਕਰਾਂਗੇ ਵੀ ਨੌਜਵਾਨ ਬੰਦਿਆਂ ਨੂੰ ਵੀ ਵੋਟ ਸਮਝ ਸੋਚ ਕੇ ਪਾਉਣੀ ਹੈ ਜਿਹੜੇ ਆਉਣ ਵਾਲੀ ਸਰਕਾਰ ਨਵੀਂ ਬਣੇ ਉਹ ਆਪਣੇ ਬੱਚਿਆਂ ਦੇ ਭਵਿੱਖ ਲਈ ਚੰਗੀ ਬਣੇ ਜੀ ਠੀਕ ਇੱਕ ਸਰਕਾਰ ਕਹਿੰਦੀ ਹੈ ਵੀ ਇਸ ਵਾਰ ਅਸੀਂ ਨੌਕਰੀਆਂ ਬੜੀਆਂ ਦਿੱਤੀਆਂ ਹੈਗੀਆਂ ਵੀ ਬੇਰੁਜ਼ਗਾਰੀ ਖਤਮ ਕੀਤੀ ਹੈ ਜੀ ਜਿੰਨੀਆਂ ਅਸੀਂ ਨੌਕਰੀਆਂ ਦੀਆਂ ਹੋਰ ਕਿਸੇ ਨੇ ਨਹੀਂ ਦਿੱਤੀਆਂ ਸਾਡੇ ਪਿੰਡ ਤਾਂ ਲੈ ਲਓ ਜੀ ਨੌਕਰੀਆਂ ਦਾ ਕੰਮ ਜਿੰਨੇ ਮੁੰਡੇ ਪੜ੍ਹੇ ਲਿਖੇ ਸੀਗੇ ਮੇਰਾ ਖਿਆਲ ਵੀ ਕੁੱਲ ਟੋਟਲ ਮਿਲਾ ਕੇ ਸਾਡੇ ਪਿੰਡ 2 ਬੱਚਿਆਂ ਨੂੰ ਨੌਕਰੀ ਮਿਲੀ ਹੈ ਜੀ ਅੱਜ ਤਾਈਂ ਹਜੇ ਕਿਸੇ ਨੂੰ ਨੌਕਰੀ ਨਹੀਂ ਮਿਲੀ ਸਰਕਾਰ ਕਹਿੰਦੀ ਹੋਊਗੀ ਜੀ ਪਰ ਪਿੰਡਾਂ ਦੇ ਅਸੀਂ ਤਾਂ ਆਪਦੇ ਪਿੰਡ ਬਾਰੇ ਦੱਸ ਸਕਦੇ ਹਾਂ ਵੀ ਕਿੰਨੀਆਂ ਨੌਕਰੀਆਂ ਮਿਲੀਆਂ ਇੱਕ ਗੁੱਡੀ ਨੂੰ ਮਿਲੀ ਆ ਜੀ ਇੱਕ ਬੱਚੇ ਨੂੰ ਮੁੰਡੇ ਨੂੰ ਮਿਲੀ ਆ ਜੀ ਹੋਰ ਕਿਸੇ ਨੂੰ ਨੌਕਰੀ ਨਹੀਂ ਮਿਲੀ ਸਰਕਾਰ ਵੱਲੋਂ ਸਰਕਾਰ ਦਾ ਇਹ ਵੀ ਕਹਿਣਾ ਵੀ ਕਿਸਾਨ ਜਿਹੜੇ ਹੈ ਵੀ ਨੀਤੀਆਂ ਵਧੀਆ ਲੈ ਕੇ ਆਏ ਉਹਨਾਂ ਵਾਸਤੇ ਵੀ ਫਸਲਾਂ ਜਿਹੜੀਆਂ ਉਹ ਤੁਹਾਡਾ ਕੀ ਹੈ ਵੀ ਨਜ਼ਰੀਆ ਵੀ ਤੁਹਾਡੀ ਫਸਲ ਵੀ ਰੁਲੀ ਹੈ ਕਿ ਐਵੇਂ ਰੌਲਾ ਪਾਉਂਦੇ ਇਹ ਜੀ ਜਿਹੜੀ DAP ਦੀ ਬੋਰੀ ਸੀ 400 ਦੀ ਉਹ ਚੱਕ ਕੇ ਸਿੱਧੀ 1200 'ਤੇ ਕਰਤੀ ਇਕੱਲਾ ਕਿਸਾਨ ਹੀ ਖੁਦਕਸ਼ੀਆਂ ਕਰਦਾ ਕੋਈ ਹੋਰ ਜਾਤੀ ਕਿਉਂ ਨਹੀਂ ਖੁਦਕਸ਼ੀ ਕਰਦੀ ਮਰਨਾ ਬੜਾ ਔਖਾ ਮਰ ਕੇ ਤਾਂ ਕੋਈ ਵੇਖੇ ਆਹ ਮਚਾਕੀ ਉਹ ਇੱਕ ਮੀਆਂ ਦੂਜਾ ਬੰਦਾ ਉਹਦਾ ਮੁੰਡਾ ਕੁੜੀ ਉਹ ਚਾਰੇ ਜੀ ਫੈਮਿਲੀ ਮੈਂਬਰ ਨਹਿਰ 'ਚ ਛਾਲ ਮਾਰ ਗਏ ਮਰਨਾ ਬਹੁਤ ਔਖਾ ਕੋਈ ਮਰ ਕੇ ਤਾਂ ਵੇਖੇ ਜੇ ਖੁਦਕਸ਼ੀ ਕਰਦਾ ਤਾਂ ਇਕੱਲਾ ਕਿਸਾਨ ਹੀ ਕਰਦਾ ਹੋਰ ਕੋਈ ਜਾਤੀ ਕਿਉਂ ਨਹੀਂ ਕਰਦੀ DAP ਦੀ ਬੋਰੀ 400 ਤੋਂ 1200 'ਤੇ ਕਰਤੀ ਅਤੇ ਜਿਹੜੀ ਸਾਡੀ ਕਣਕ ਆ ਇਹ 1500 ਤੋਂ 4500 'ਤੇ ਨਹੀਂ ਕਰਦੇ ਜਿਹੜਾ ਝੋਨਾ ਸਾਡਾ 1600 ਤੋਂ 4800 'ਤੇ ਨਹੀਂ ਕਰਦੇ ਤਿੰਨ ਗੁਣਾ ਕੋਈ ਹੋਰ ਚੀਜ਼ ਵੀ ਵਧਾਉਣ ਸਾਡੀ ਜਿਣਸ ਵੀ ਵਧਾਉਣ DAP ਦੀ ਬੋਰੀ ਤਾਂ 400 ਤੋਂ 1200 'ਤੇ ਕਰਤੀ ਕਿਸੇ ਵੀ ਪਾਰਟੀ ਨੇ ਕਦੇ ਸਟੇਜ 'ਤੇ ਕਿਤੇ ਇਹ ਗੱਲ ਕੀਤੀ ਆ ਮੁਕਤਸਰ ਦਾ ਜਿਹੜਾ ਮਾਘੀ ਮੇਲਾ ਉੱਥੇ ਦੇ ਵੱਖ ਵੱਖ ਜਿਹੜੀਆਂ ਪਾਰਟੀਆਂ ਕਾਨਫਰੰਸਾਂ ਕਰਦੀਆਂ ਬੜੇ ਵੱਡੇ ਵੱਡੇ ਐਲਾਨ ਵੀ ਕੀਤੇ ਜਾਂਦੇ ਆ ਅਤੇ ਅਕਾਲੀ ਦਲ ਦੀ 10 ਸਾਲ ਸਰਕਾਰ ਰਹੀ ਹੈ ਅਤੇ ਉਹ ਕਹਿ ਰਹੇ ਅਸੀਂ ਕਿਸਾਨ ਜਿਹੜੇ ਹਿਤੈਸ਼ੀ ਹੈ ਕਿਸਾਨਾਂ ਦੇ ਹਿੱਤ ਲਈ ਬਹੁਤ ਕੁਝ ਅਸੀਂ ਕੀਤਾ ਹੈ ਪਰ ਤੁਸੀਂ ਕਹਿ ਰਹੇ ਹੋ ਜਿਹੜੇ ਉਹ ਕਿਸਾਨਾਂ ਨੂੰ ਜਿਹੜੇ ਉਹਦਾ ਵਾਜਬ ਮੁੱਲ ਨਹੀਂ ਮਿਲ ਰਿਹਾ ਜਿਹੜੇ ਜੀ ਆ ਸੀਗਾ ਦੂਜਾ ਰੇਤਾ ਬੱਜਰੀ ਇਹ 5000 ਦਾ ਟਰੱਕ ਮੈਂ ਲਾਉਂਦਾ ਹੁੰਦਾ ਸੀ ਮੇਰੇ 5 ਸਾਲ ਮਿਸਤਰੀ ਲੱਗੇ ਰਹੇ ਆ 5000 ਵਾਲਾ ਰੇਤੇ ਦਾ ਬਰੇਤੀ ਦਾ ਟਰੱਕ ਆ ਜਿਹੜਾ ਉਹ 40000 'ਚ ਬਲੈਕ 'ਚ ਲਿਆ ਸੀ ਇਹ ਜਿਹੜੀ ਅਕਾਲੀ ਦਲ ਦੀ ਸਾਨੂੰ ਬਹੁਤ ਵੱਡੀ ਬਦੌਲਤ ਮਿਲੀ ਆ ਬੱਜਰੀ ਦੀ ਵੀ ਅਤੇ ਰੇਤੇ ਦੀ ਵੀ ਇੱਕ ਗੱਲ ਕਰਦੇ ਹਾਂ ਤੁਹਾਡੇ ਨਾਲ ਗੱਲ ਕਰੀਏ ਜੀ ਜੇ ਮੁਲਾਜ਼ਮ ਪੈਸੇ ਅਸੀਂ ਮੰਗਦੇ ਹਾਂ ਜੀ ਕਰਪਸ਼ਨ ਜ਼ਿੰਮੇਦਾਰੀ ਦਿੱਤੇ ਹੁੰਦੇ ਆ ਮੁਲਾਜ਼ਮ ਕੋਈ ਵੀ ਆ ਕਿਸੇ ਮਹਿਕਮੇ 'ਚ ਜਾ ਵੜੋ ਪੈਸੇ ਅਸੀਂ ਮੰਗਦੇ ਜ਼ਿੰਮੇਦਾਰੀ ਦਿੱਤੇ ਹੁੰਦੇ ਆ ਸਾਡੇ ਆ ਖਲਾ ਬਣੀ ਜਾਂਦਾ ਅਸੀਂ ਵਿਜੀਲੈਂਸ DGP ਨੂੰ ਵੀ ਰਜਿਸਟਰੀਆਂ ਕਰਾਈਆਂ ਹੋਰ ਵੀ ਕਰਾਈਆਂ ਅਤੇ 40 ਦੀ 22 ਅਤੇ 40 ਗੱਟੇ ਲੱਗਦੇ ਆ ਅਤੇ ਉਹਨਾਂ ਨੇ 8 ਗੱਟਿਆਂ ਨਾਲ ਖਲਾ ਬਣਾਤਾ ਉਹਦੀ ਕੋਈ ਇਨਕੁਆਇਰੀ ਨਹੀਂ ਲੱਗੀ ਕਿ BKU ਦਾ ਅਮਰਜੀਤ ਸਿੰਘ ਪ੍ਰਧਾਨ ਵੀ ਜ਼ੋਰ ਲਾਇਆ ਉਹਨੇ ਅਤੇ ਉਹਦੀ ਕੋਈ ਇਨਕੁਆਇਰੀ ਨਹੀਂ ਲੱਗੀ ਤੁਹਾਡਾ ਕਹਿਣ ਦਾ ਮਤਲਬ ਜਿਹੜੇ ਕੋਈ ਕੰਮ ਕਾਰ ਹੁੰਦੇ ਆ ਉਹਨਾਂ ਦੇ ਵਿੱਚ ਜਿਹੜੀਆਂ ਖਾਮੀਆਂ ਊਣਤਾਈਆਂ ਜਿਹੜੀਆਂ ਉਹਨਾਂ ਦੀ ਜੇ ਕੋਈ ਸ਼ਿਕਾਇਤ ਵੀ ਕੀਤੀ ਜਾਂਦੀ ਹੈ ਤਾਂ ਸਰਕਾਰੀ ਦਰਬਾਰੇ ਉਹਦੀ ਕੋਈ ਕਾਰਵਾਈ ਨਹੀਂ ਹੁੰਦੀ ਹਾਂਜੀ ਨੌਜਵਾਨ ਜਿਹੜੇ ਆ ਉਹਨਾਂ ਦਾ ਕੀ ਭਵਿੱਖ ਹੈ ਜੀ ਕਿਉਂਕਿ 10 ਸਾਲ ਲਗਾਤਾਰ ਮੌਕਾ ਮਿਲਿਆ ਇੱਕ ਸਰਕਾਰ ਨੂੰ 10 ਸਾਲ ਤੱਕ ਉਹ ਕਿਉਂਕਿ ਆਮ ਪਾਰਟੀ ਕਹਿ ਦਿੰਦੀ ਹੈ ਕੋਈ ਵੀ ਪਾਰਟੀ ਹੈ ਕਾਂਗਰਸ ਆ ਜਾਂ ਕੋਈ ਹੋਰ ਆ ਉਹ ਕਹਿ ਦਿੰਦੀ ਹੈ ਵੀ ਸਾਨੂੰ 5 ਸਾਲ ਹੋਰ ਮਿਲ ਜਾਂਦੇ ਤਾਂ ਅਸੀਂ ਉਹ ਕਰਦੇ ਜਾਂ ਆਹ ਕਰਦੇ ਅਕਾਲੀ ਦਲ 10 ਸਾਲ ਲਗਾਤਾਰ ਰਿਹਾ ਹੈ ਅਤੇ ਉਹ ਕੀ ਕਮੀਆਂ ਰਹੀਆਂ ਉਹਨਾਂ ਦੀਆਂ ਨੌਜਵਾਨ ਤਾਂ ਜੀ ਹੁਣ ਉਹ ਬੇਰੁਜ਼ਗਾਰ ਬਹੁਤ ਜ਼ਿਆਦਾ ਆ ਬੇਰੁਜ਼ਗਾਰੀ ਵਾਸਤੇ ਇਹਨਾਂ ਨੇ ਕੁਛ ਨਹੀਂ ਕੀਤਾ ਅਤੇ ਗੱਲੀਬਾਤ ਵੀ ਬਹੁਤ ਕੁਛ ਕਰਦੇ ਐਲਾਨ ਵੀ ਕਰ ਦਿੰਦੇ ਅਤੇ ਨੌਕਰੀਆਂ ਨੂੰ ਬੇਰੁਜ਼ਗਾਰ ਬਹੁਤ ਆ ਨੌਜਵਾਨ ਪੜ੍ਹੇ ਲਿਖੇ ਬਹੁਤ ਸਾਡੇ ਪਿੰਡ ਦੇ ਸਾਡੇ ਆਪਦੇ ਬੱਚੇ 4-5 ਫਿਰਦੇ ਘਰੇ
BMA ਕੀਤੀ ਹੋਈ। ਇੱਕ ਨੌਜਵਾਨ ਜਿਹੜਾ ਵਿਦੇਸ਼ਾਂ ਨੂੰ ਬੜਾ ਜਾ ਰਿਹਾ ਜੀ, ਉਹ ਕਿਉਂਕਿ ਉਹ ਕਹਿ ਰਿਹਾ ਵਿਦੇਸ਼ਾਂ 'ਚ ਆਪਦਾ ਭਵਿੱਖ ਕਿਉਂ ਲੱਭਦਾ ਜਦਕਿ ਪੰਜਾਬ ਸਾਡੀ ਆਪਦੀ ਧਰਤੀ ਹੈ ਜੀ। ਵਿਦੇਸ਼ਾਂ 'ਚ ਜਾਂਦਾ ਜੀ, ਉਹਦਾ ਕੰਮ ਕੀਤਾ ਤਾਂ ਉੱਥੇ ਮੁੱਲ ਮਿਲਦਾ ਉਹਨੂੰ ਪੂਰਾ, ਇੱਥੇ ਮੁੱਲ ਨਹੀਂ ਮਿਲਦਾ, ਰੁਪਈਏ ਦੀ ਕੀਮਤ ਘੱਟ ਆ। ਉੱਥੇ ਜਾ ਕੇ ਰਾਤ ਦਿਨ ਮਿਹਨਤ ਕਰਕੇ ਆਪਦੇ ਪੈਰਾਂ 'ਤੇ ਖੜਾ ਹੁੰਦਾ, ਮੁੜ ਕੇ ਹੋਰ ਵਾਰਸਾਂ ਨੂੰ ਬਾਹਰ 'ਚ ਬੁਲਾ ਲੈਂਦਾ। ਇੱਥੇ ਕੋਈ ਨੌਜਵਾਨ ਨੂੰ ਪੁੱਛ ਹੀ ਨਹੀਂ ਰਿਹਾ। ਇੱਕ ਕਹਿ ਰਹੇ ਆ ਵੀ ਜਿਹੜਾ ਨੌਜਵਾਨ ਹੈਗਾ ਪੰਜਾਬ ਦੇ ਜਿਹੜੇ ਲੋਕ ਹੈ ਉਹ ਇੱਧਰ ਕੰਮ ਨਹੀਂ ਕਰਦੇ, ਉੱਧਰ ਜਾ ਕੇ ਜ਼ਿਆਦਾ ਕੰਮ ਕਰਦੇ। ਕੰਮ ਜੀ ਕਰਦੇ ਇੱਥੇ, ਉਹਨੂੰ ਕੰਮ ਦਾ ਮਿਹਨਤ ਨਹੀਂ ਪੂਰੀ ਮਿਲਦੀ, ਪੜ੍ਹਾਈ 'ਤੇ ਖਰਚਾ ਬਹੁਤ ਹੁੰਦਾ, ਫਿਰ ਜ਼ਿਮੀਂਦਾਰਾਂ ਦੇ ਮੁੰਡੇ ਖੇਤੀ 'ਚ ਕੰਮ ਕਰਨ ਲੱਗ ਜਾਂਦੇ ਆ, ਖੇਤੀ ਦਾ ਕੀਮਤ ਘੱਟ ਹੈ, ਖਰਚੇ ਕਰਦੇ ਜ਼ਿਆਦਾ ਹੈ। ਹੋਰ ਵੀ ਕੋਈ ਕੰਮ ਕਰਦਾ ਜ਼ਿਮੀਂਦਾਰ, ਦੁੱਧ ਦਾ ਕਰਦਾ ਜਾਂ ਕੋਈ ਹੋਰ ਵੀ ਬਿਜ਼ਨਸ ਕਰਦਾ, ਉਹਦੇ ਵਿੱਚ ਉਹਨੂੰ ਉਹਦੀ ਕੀਮਤ ਨਹੀਂ ਲਾਹੇਵੰਦ ਮਿਲਦੀ, ਤਾਂ ਕਰਕੇ ਬਾਹਰ ਨੂੰ ਭੱਜਦੇ ਆ। ਪਿੱਛੇ ਬਰਗਾੜੀ ਕਾਂਡ ਹੋਇਆ ਜੀ, ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆ ਜਿਹੜੇ ਉਹਨਾਂ ਦੀ ਬੇਅਦਬੀ ਹੋਈ ਹੈ, ਨਾਲ ਹੀ ਬੁਰਜ ਜਵਾਹਰ ਸਿੰਘ ਵਾਲਾ ਵਿਖੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋ ਗਿਆ, ਉਸ ਤੋਂ ਬਾਅਦ 80-85 ਘਟਨਾਵਾਂ ਜਿਹੜੀਆਂ ਉਹ ਹੋ ਗਈਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ, ਅਤੇ ਹਜੇ ਤੱਕ ਉਹਨਾਂ ਦਾ ਜਿਹੜੇ ਦੋਸ਼ੀ ਹੈ ਨਾ ਤਾਂ ਉਹਨਾਂ ਦਾ ਪਤਾ ਲੱਗ ਸਕਿਆ ਕੌਣ ਹੈ ਕਿਹਨੇ ਕੀਤਾ ਹੈ, ਅਤੇ ਫੜਨੇ ਤਾਂ ਦੂਰ ਦੀ ਗੱਲ ਹੈ। ਅਤੇ ਇਹ ਤੁਸੀਂ ਕੀ ਮੰਨਦੇ ਹੋ, ਸਰਕਾਰ ਦੀ ਢਿੱਲ ਹੈ? ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਇਹਨਾਂ ਤਾਂ ਕਤਾਈ ਹੋਈ ਹੈ, ਗਲਤ ਕੰਮ ਕਰਨ ਵਾਲੇ ਸ਼ਰਾਰਤੀ ਅਨਸਰਾਂ ਉਹਨਾਂ ਨੇ ਅੱਜ ਤੱਕ ਫੜਿਆ ਨਹੀਂ, ਅਤੇ CBI ਤੋਂ ਇਹ ਜਾਂਚ ਕਰਾਂਗੇ, ਖਬਰਾਂ ਕਦੋਂ ਹੋਊਗੀ? ਕੰਮ ਤਾਂ 19 ਦਿਨਾਂ 'ਚ ਹੋਣਾ ਚਾਹੀਦਾ, ਇਹਨਾਂ ਲੰਬਾ ਕਿਉਂ ਕੀਤਾ? ਗੌਰਮੈਂਟ ਦੀ ਢਿੱਲ ਕਾਰਨ ਹੋਇਆ, ਇਹ ਸਖਤੀ ਨਹੀਂ ਕਰਦੇ, ਸਖਤੀ ਹੋਣੀ ਚਾਹੀਦੀ, ਪਤਾ ਲੱਗੇ ਬੰਦਿਆਂ ਦਾ ਵੀ ਕਿਹਨੇ ਗੁਨਾਹ ਕੀਤਾ। ਕਿਸਾਨਾਂ ਲਈ ਤੁਸੀਂ ਕੀ ਚਾਹੁੰਦੇ ਹੋ ਵੀ ਕੀ ਨੀਤੀਆਂ ਹੋਣੀਆਂ ਚਾਹੀਦੀਆਂ ਜਿਹਦੇ ਨਾਲ ਕਿਸਾਨ ਜਿਹੜਾ ਉਹ ਖੁਸ਼ਹਾਲ ਹੋ ਸਕੇ? ਕਿਸਾਨ ਵਾਸਤੇ ਤਾਂ ਇਉਂ ਹੈ ਜੀ, ਜਿਵੇਂ ਮਹਿੰਗਾਈ ਵੱਧਦੀ ਹੈ, ਥੋਕ ਸੂਚਕ ਅੰਕ ਨਾਲ ਸਾਡਾ ਫਸਲ ਦਾ ਭਾਅ ਉਸੇ ਨਾਲ, ਅਤੇ ਉਹ ਸਵਾਮੀਨਾਥਨ ਦੀ ਕਮਿਸ਼ਨ ਦੀ ਰਿਪੋਰਟ ਇਹ ਲਾਗੂ ਕਰਨ, ਅਤੇ ਨਹੀਂ ਆਮ ਆ ਜਿਹੜੇ ਬੱਚੇ ਨਵੇਂ ਆਉਣੇ ਆ ਜਿਹੜੇ ਹੁਣ 10-12 ਸਾਲਾਂ ਦੇ, ਇਹ ਖੇਤੀ ਨਹੀਂ ਕਰਨਗੇ, ਆਪਦੇ ਖਾਣ ਤੱਕ ਕਰਨਗੇ, ਵੱਧ ਨਹੀਂ ਕਰਦੇ, ਵੀ ਦੇਸ਼ ਦਾ ਅੰਨ ਭੰਡਾਰ ਭਰਨਗੇ, ਉਹ ਨਹੀਂ ਭਰਨਾ ਇਹਨਾਂ ਨੇ, ਇਹ ਤਾਂ ਆਪਦੇ ਤੱਕ ਸੀਮਤ ਰਹਿ ਜਾਣਗੇ। ਇੱਕ ਸਰਕਾਰ ਦੀਆਂ ਨੀਤੀਆਂ ਹੈ ਵੀ ਅਸੀਂ ਗਰੀਬਾਂ ਨੂੰ ਜਾਣੀ ਕਿ ਬਹੁਤ ਸਹੂਲਤਾਂ ਦੇ ਰਹੇ ਹਾਂ, ਤੁਹਾਨੂੰ ਮਿਲਦੀਆਂ ਜੀ ਸਹੂਲਤਾਂ? ਸਾਨੂੰ ਕਿਹੜੀਆਂ ਸਹੂਲਤਾਂ ਮਿਲਣੀਆਂ ਜੀ, ਇਹ ਤਾਂ ਬੜਾ ਕੁਛ ਆਖੀ ਜਾਂਦੇ ਆ। ਹਾਂ, ਤੁਹਾਨੂੰ ਪੈਨਸ਼ਨ ਜਿਹੜੀ ਹੈ ਜਾਂ ਕੋਈ ਆਟਾ ਦਾਲ ਨਹੀਂ ਮਿਲਦੀ ਜੀ? ਆਟਾ ਦਾਲ ਵੀ ਉਹ 6 ਮਹੀਨੇ ਤੋਂ ਕਰਤੀ ਜਿੱਥੇ ਮਹੀਨੇ ਤੋਂ ਦਿੰਦੇ ਸੀ, ਅਤੇ ਇਹਨਾਂ ਨੇ ਦੇਣਾ ਕੀ ਹੈ ਵੀ ਬੰਦ ਕਰ ਦੇਣੀ ਹੈ। ਠੀਕ ਹੈ, ਇੱਕ ਸ਼ਗਨ ਸਕੀਮ ਹੈ ਕਹਿੰਦੇ ਬੱਚੀਆਂ ਦਾ ਵਿਆਹ ਕਰਨ ਲਈ ਸੌਖੇ। ਠੀਕ ਹੈ ਜੀ, ਇਹ ਤਾਂ ਇਹਨਾਂ ਦੀਆਂ ਪੋਲਸੀਆਂ, 10-10 ਸਾਲ ਮਗਰ ਭਕਾਈ ਪਰ ਜੋ ਖੀਰੇ ਨੂੰ ਕਿਸੇ ਨੂੰ ਮਿਲ ਜਾਂਦੀ ਕਿਸੇ ਨੂੰ ਨਹੀਂ ਮਿਲਦੀ। ਇੱਕ ਸਰਕਾਰ ਦੱਸ ਆ ਰਹੀ ਹੈ, ਇਹ ਸਰਕਾਰ ਦੇ ਰਾਜ 'ਚ ਜਿਹੜਾ ਕੰਮ ਕਾਰ ਦਫ਼ਤਰਾਂ ਦੇ ਵਿੱਚ ਹੋ ਰਿਹਾ ਹੈ, ਦਫ਼ਤਰਾਂ 'ਚ ਤੁਸੀਂ ਤੁਹਾਨੂੰ ਕਦੇ ਜਾਣਾ ਪਿਆ ਕਿਸੇ ਦਫ਼ਤਰ ਤੁਹਾਡਾ ਕੰਮ ਹੋਇਆ? ਕੋਈ ਨਹੀਂ ਹੁੰਦਾ ਜੀ, ਮਾੜੇ ਬੰਦੇ ਦਾ ਤਾਂ ਹੁੰਦਾ ਹੀ ਨਹੀਂਗਾ, ਉੱਥੇ ਪੁੱਛਦਾ ਸੀ ਹੈ ਨਹੀਂ ਮਾੜੇ ਬੰਦੇ ਦੇ, ਕਿਉਂਕਿ ਹਾਲਾਤ ਪੈਸਾ ਜੋ ਮਾੜੇ ਬੰਦੇ ਕੋਲ ਪੈਸਾ ਹੈ ਨਹੀਂ ਅਤੇ ਕੰਮ ਕਾਹਦੇ ਹੋਣੇ ਆ ਜੀ। ਇੱਕ ਨੋਟਬੰਦੀ ਹੁਣ ਲਾਗੂ ਕੀਤੀ ਹੈ ਜੀ ਪ੍ਰਧਾਨ ਮੰਤਰੀ ਨੇ, ਅਤੇ ਉਹਦਾ ਕਿੰਨਾ ਕੁ ਅਸਰ ਪਿਆ ਹੈਗਾ ਜੀ ਕਿਸਾਨਾਂ ਦੇ ਉੱਤੇ? ਉਹਦਾ ਬਹੁਤ ਜ਼ਿਆਦਾ ਪਿਆ ਜੀ, ਅਸੀਂ ਮੌਕੇ 'ਤੇ ਜਦੋਂ ਫਸਲ ਵੇਚਣੀ ਸੀਗੀ ਸਾਨੂੰ ਐਂ ਸੀ ਵੀ ਸਾਡੇ ਪੈਸੇ ਲਿਪਟਾਂ ਸ਼ਿਫਟਾਂ ਪੂਰੀਆਂ ਹੋ ਜਾਣੀਆਂ, ਪਰ ਉਹ ਜਦੋਂ ਮੋਦੀ ਨੇ ਇਹ ਨੋਟਬੰਦੀ ਦਾ ਕੰਮ ਕਰਤਾ ਉਹ ਮਾਜਰਾਂ ਨੇ ਸਾਡੇ ਪੈਸੇ ਰੱਖ ਲਏ ਜੀ। ਅਸੀਂ ਜੇ ਹੁਣ ਕਿਸੇ ਨੂੰ ਵਿਆਹ ਸ਼ਾਦੀ ਵਾਸਤੇ ਲੋੜ ਆ ਜਾਂ ਕਿਸੇ ਨੇ ਠੇਕਾ ਭਰਨਾ ਜੀ ਅਤੇ ਉਹ ਸਾਨੂੰ ਮਾਜਰ ਚੈੱਕ ਰਾਹੀਂ ਦਿੰਦੇ ਪੈਸੇ ਜੀ, ਉਹ ਸਾਨੂੰ ਚੈੱਕ 7 ਦਿਨਾਂ ਤੋਂ ਜਾਂ 4 ਦਿਨਾਂ ਤੋਂ 4000 ਰੁਪਇਆ ਮਿਲਦਾ, ਅਸੀਂ ਕੋਈ ਵੀ ਉਹ ਫਸਲ ਦਾ ਫਾਇਦਾ ਨਹੀਂ ਖੱਟ ਸਕੇ। ਸਾਡੇ ਲਈ ਤਾਂ ਜ਼ਿਮੀਂਦਾਰਾਂ ਵਾਸਤੇ ਬਹੁਤ ਜ਼ਿਆਦਾ ਮਾੜੀ ਹੈ ਜੀ, ਅਸੀਂ ਤਾਂ ਨੇ ਵੀ ਉਹਦਾ ਪੁਰਾਣਾ ਹੀ ਚੰਗਾ ਜਿਹੜਾ ਸੀਗਾ ਜੀ, ਜਿਹੜੇ ਭ੍ਰਿਸ਼ਟਾਚਾਰ ਵਾਲੇ ਜੀ ਉਹ ਤਾਂ ਆਪਦੇ ਪੈਸੇ ਆਪਦੇ ਪੂਰੇ ਕਰਕੇ ਬੈਠੇ ਆ ਜੀ, ਮਾਰੇ ਗਏ ਛੋਟੇ ਜ਼ਿਮੀਂਦਾਰ, ਗਰੀਬ ਆਦਮੀ ਮਾਰੇ ਗਏ ਜਿਹਦੇ ਵਿੱਚ, ਜਿਨ੍ਹਾਂ ਨੇ 2 ਨੰਬਰ ਦਾ ਕੰਮ ਕੀਤਾ ਉਹਦਾ ਹੀ ਵਟਾ ਕੇ ਮੈਨੇਜਰਾਂ ਨਾਲ ਕਰਕੇ ਗਿੱਟ ਮਿੱਟ ਕਿਸੇ ਨੂੰ 30,000 ਦਿੱਤਾ, ਲੱਖ ਮਗਰ ਕਿਸੇ ਨੂੰ ਕਿੰਨੇ ਪੈਸੇ ਦਿੱਤੇ ਜੀ, ਰੋਜ਼ ਹੀ ਖਬਰਾਂ ਸੁਣਦੇ ਹਾਂ ਜੀ, ਅੱਜ ਫਲਾਣੇ ਦਾ ਬੰਦਾ ਫਲਾਣਾ ਵਟਾ ਕੇ ਲੈ ਗਿਆ ਜੀ, ਫਲਾਣੇ ਦਾ ਬੰਦਾ ਫਲਾਣਾ ਵਟਾ ਕੇ ਲੈ ਗਿਆ ਜੀ, ਪਰ ਸਾਡੇ ਵਾਸਤੇ ਕੋਈ ਚੰਗੀ ਚੀਜ਼ ਨਹੀਂ। ਇੱਕ ਜਿਹੜੇ ਲੜਕੀਆਂ ਨੂੰ ਬੜਾ ਸਰਕਾਰ ਕਹਿੰਦੀ ਹੈ ਵੀ ਮੁਫਤ ਵਿੱਦਿਆ ਦਿੱਤੀ ਹੈ, ਲੜਕੀਆਂ ਦੀ ਸੁਰੱਖਿਆ ਅਸੀਂ ਕੀਤੀ ਹੈ, ਕਿੰਨੀ ਕੁ ਸੁਰੱਖਿਆ ਹੈਗੀ ਹੈ ਇੱਥੇ ਪੰਜਾਬ ਦੇ? ਸਾਨੂੰ ਤਾਂ ਲੱਗਦੀ ਨਹੀਂ ਜੀ ਇੰਨੀ ਸੁਰੱਖਿਆ ਹੋਊਗੀ, ਸਾਡੇ ਤਾਂ ਬੱਚੇ ਉਹੀ ਰੁਲੀ ਜਾਂਦੇ ਆ ਜੀ, ਨਾ ਕਿਸੇ ਨੂੰ ਵਿੱਦਿਆ ਮੁਕਤੀ ਮਿਲਦੀ ਆ, ਜੋ ਖਰਚਾ ਤਾਂ ਪ੍ਰਾਈਵੇਟ ਪੜ੍ਹਾਈ ਜਾਂਦੇ ਜੀ ਅਸੀਂ ਬੱਚੇ ਆਪਦੇ। ਸਕੂਲਾਂ 'ਚ ਉਹ ਮਿਆਰੀ ਸਿੱਖਿਆ ਨਹੀਂ ਹੈਗਾ ਪ੍ਰਬੰਧ? ਕੋਈ ਸਿੱਖਿਆ ਨਹੀਂ ਜੀ, ਸਕੂਲਾਂ 'ਚ ਟੀਚਰ ਨਹੀਂ ਪੂਰੇ ਆ ਰਹੇ ਜੀ, ਇਹ ਤਾਂ ਪ੍ਰਾਈਵੇਟ ਆ, ਜਿਹੜੇ ਮਾੜੇ ਮੋਟੇ ਜ਼ਿਮੀਂਦਾਰ ਧੱਕਾ ਚੁੱਕਾ ਲਾ ਕੇ ਜਿਨ੍ਹਾਂ ਦੇ ਕੋਲ 4 ਪੈਸੇ ਪੜ੍ਹਾਈ ਜਾਂਦੇ ਆ ਜੀ, ਲੇਕਿਨ ਸਰਕਾਰੀ ਸਕੂਲਾਂ 'ਚ ਕੋਈ ਵੀ ਲੋਕਾਂ ਦਾ ਇਹ ਕਹਿਣਾ ਵੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਬਹੁਤੀਆਂ ਸਾਰਥਕ ਤੌਰ 'ਤੇ ਨਹੀਂ ਲਾਗੂ ਹੋਈਆਂ, ਪੱਖਪਾਤ ਵੀ ਹੋਇਆ,
आपदे जिहड़े चहेतियां नूं इहदा लाहा मिलिया सरकारी दफ्तरां दे विच कामकाज आ जिहड़े ਉਹ ਕਰਨ ਲਈ ਜਦੋਂ ਜਾਂਦੇ ਆ ਉੱਥੇ ਵੀ ਸਾਨੂੰ ਗੇੜੇ ਕੱਢਣੇ ਪੈਂਦੇ ਆ ਕਿਉਂਕਿ ਅਫਸਰਸ਼ਾਹੀ ਜਿਹੜੀ ਆ ਉਹ ਕਿਸੇ ਦੀ ਸਿਫਾਰਿਸ਼ ਤੋਂ ਬਿਨਾਂ ਕੰਮ ਨਹੀਂ ਕਰਦੀ। ਅਸੀਂ ਪਿੰਡ ਦੀ ਸੱਥ ਵਿੱਚ ਬਜ਼ੁਰਗਾਂ ਨਾਲ ਸਾਰਿਆਂ ਨਾਲ ਗੱਲ ਕੀਤੀ ਆ, ਨਾ ਤਾਂ ਉਹ ਕਿਸਾਨ ਨੀਤੀਆਂ ਤੋਂ ਖੁਸ਼ ਨੇ, ਨੌਜਵਾਨਾਂ ਨੂੰ ਬੇਰੁਜ਼ਗਾਰ ਬਾਹਰ ਨੂੰ ਜਾ ਰਹੇ ਆ ਰੁਜ਼ਗਾਰ ਦੀ ਭਾਲ ਦੇ ਵਿੱਚ, ਉਹਨਾਂ ਦਾ ਵੀ ਇਹ ਕਹਿਣਾ ਵੀ ਸਰਕਾਰ ਦੀਆਂ ਨੀਤੀਆਂ ਚੰਗੀਆਂ ਹੁੰਦੀਆਂ ਤਾਂ ਕਿਸਾਨ ਵੀ ਖੁਸ਼ਹਾਲ ਹੁੰਦਾ, ਗਰੀਬ ਵਰਗ ਵੀ ਖੁਸ਼ਹਾਲ ਹੁੰਦਾ ਅਤੇ ਨੌਜਵਾਨ ਵੀ ਖੁਸ਼ਹਾਲ ਹੁੰਦਾ। ਮੇਰੇ ਨਾਲ ਸੁਰਿੰਦਰ ਸਿੰਘ ਕੈਮਰਾਮੈਨ, ਹਰਦੀਪ ਸਿੰਘ ਖਾਲਸਾ ਸਪੋਕਸਮੈਨ ਟੀਵੀ ਸ਼੍ਰੀ ਮੁਕਤਸਰ ਸਾਹਿਬ। ਨੌਜਵਾਨਾਂ ਦਾ ਮੁੱਦਾ ਅੱਜ ਪੰਜਾਬ ਦੇ ਵਿੱਚ ਜ਼ਿਆਦਾ ਹੈ ਵੀ ਨੌਜਵਾਨ ਜਿਹੜਾ 70% ਨਸ਼ੇ ਦਾ ਆਦੀ ਹੋ ਗਿਆ, ਤੁਹਾਡੇ ਪਿੰਡ 'ਚ ਵੀ ਇਹਦਾ ਅਸਰ ਹੈ ਹੀ ਆ ਜੀ? ਥੋੜ੍ਹਾ ਘਣਾ ਤਾਂ ਕੁਛ ਨਾ ਕੁਛ ਤਾਂ ਹੁੰਦਾ ਹੀ ਆ ਹਰੇਕ ਪਿੰਡ 'ਚ। ਹਾਂਜੀ, ਕੀ ਯੋਜਨਾਵਾਂ ਚਾਹੀਦੀਆਂ ਜਿਹਦੇ ਨਾਲ ਨੌਜਵਾਨ ਇਹ ਕਿਰਾਏ ਨਾ ਪਵੇ? ਕੀ ਯੋਜਨਾਵਾਂ ਚਾਹੀਦੀਆਂ ਜਿਹੜੀਆਂ ਸਰਕਾਰ ਨਹੀਂ ਕਰ ਸਕਦੀ? ਪੋਸਟ ਦੇ ਠੇਕੇ ਖੋਲ ਦੇਣ, ਫਿਰ ਨੌਜਵਾਨ ਗਲਤ ਨਸ਼ੇ 'ਤੇ ਨਹੀਂ ਜਾਂਦਾ ਜੀ, ਮੈਡੀਕਲ ਨਸ਼ੇ 'ਤੇ ਨਹੀਂ ਜਾਂਦਾ, ਉਹਦੇ ਤੋਂ ਬਚੂਗਾ। ਫੀਮ 'ਤੇ ਪੋਸਟ ਦੇ ਠੇਕੇ ਖੋਲ ਦੇਣ, ਉਹ ਵੀ ਤਾਂ ਨਸ਼ਾ ਹੀ ਹੈ। ਨਹੀਂ ਉਹ ਚੰਗਾ ਹੀ, ਉਹ ਕਰਕੇ ਬੰਦਾ ਕੰਮ ਕਰਦਾ ਅਤੇ ਕੋਈ ਆ ਚੋਰੀ ਚਪਟੀ ਵਾਲੇ ਕੰਮ ਨਹੀਂ ਕਰਦਾ ਗਾ ਜੀ, ਉਹ ਦੂਜੇ ਨਸ਼ੇ ਕਰਕੇ ਬੰਦਾ ਗਲਤ ਕੰਮ ਕਰਦਾ। ਜੇ ਕੋਈ ਫੀਮ 'ਤੇ ਪੋਸਟ ਆ ਉਹ ਕਿਹੜਾ ਫ੍ਰੀ ਮਿਲੂਗਾ? ਉਹ ਵੀ ਤਾਂ ਪੈਸਿਆਂ ਨਾਲ ਹੀ ਮਿਲੂ। ਚਲੋ ਇਹ ਤਾਂ ਮਿਲਦਾ ਤਾਂ ਉਹ ਵੀ ਪੈਸਿਆਂ ਨਾਲ ਹੀ ਆ ਜਿਹਦਾ ਖਾਣ ਦਾ ਜੀ ਕਰਦਾ ਜੀ, ਪਰ ਸਾਡੀ ਤਾਂ ਮੰਗ ਇਹੀ ਆ ਵੀ ਇਹ ਫੀਮ 'ਤੇ ਪੋਸਟ ਦੇ ਠੇਕੇ ਖੁੱਲ੍ਹੇ ਚਾਹੀਦੇ। ਸਿਹਤ ਖਰਾਬ ਨਹੀਂ? ਹਾਂ, ਸਿਹਤ ਨਹੀਂ ਖਰਾਬ ਹੁੰਦੀ। ਚਲੋ ਬਜ਼ੁਰਗ ਹੈਗੇ, ਉਹਨਾਂ ਨਾਲ ਗੱਲ ਕਰਦੇ ਹਾਂ, ਇਹ ਵੀ ਕੁਝ ਕਹਿਣਾ ਚਾਹੁੰਦੇ ਆ ਕਿਉਂਕਿ ਪਿੰਡ ਜਿਹੜਾ ਹੁੰਦਾ ਉਹ ਆਪਣਾ ਪਰਿਵਾਰ ਹੁੰਦਾ ਆ, ਹਰੇਕ ਚੀਜ਼ ਹਰੇਕ ਸਹੂਲਤ ਉਹ ਪਿੰਡ ਨੂੰ ਮਿਲੇ ਹਰੇਕ ਪਿੰਡ ਵਾਸੀ ਦੀ ਇੱਛਾ ਹੁੰਦੀ ਆ। ਬਜ਼ੁਰਗਾਂ ਨਾਲ ਗੱਲ ਕਰਦੇ ਹਾਂ ਜੀ। ਹਾਂਜੀ, ਸਾਡੇ ਪਿੰਡ ਦਾ ਨਿਕਾਸ ਹੋ ਗਿਆ ਜੀ, ਪਾਣੀ ਦਾ ਬੂੜਾ ਗੁਜਰ ਨੂੰ ਸੇਮ ਨਾਲ ਪਾਈਪਾਂ ਪਾਈਆਂ ਜੀ, ਉਹ ਪਾਈਪਾਂ ਇਹਨਾਂ ਨੇ ਦੂਜੀ ਪਾਰਟੀਆਂ ਰਖਾ ਦਿੱਤੀਆਂ, ਅਕਾਲੀ ਪਾਰਟੀ ਨੇ ਪਾਈਪਾਂ ਸਰਪੰਚ ਨੇ ਮਨਜ਼ੂਰ ਕਰੀਆਂ, ਸਭ ਕੁਛ ਪੈ ਗਿਆ, ਸਭ ਕੁਛ ਹੋ ਗਿਆ। ਉਹ ਵਿੱਚ ਲੀਡਰ ਪਿੰਡ ਦੇ ਬੰਦੇ ਬਣੇ, ਮੋਹਤਵਾਰ ਇਹਨੇ ਬਣਾਏ, ਉਹ ਰਖਾਈ ਜਾਂਦੇ ਸਾਡੇ ਪਿੰਡ ਦੇ। 24 ਘੰਟੇ ਮੋਟਰ ਅਸੀਂ ਕਰਾ ਲਈ ਸਰਪੰਚ ਨੇ, 2-3 ਗੇੜੇ ਚੰਡੀਗੜ੍ਹ ਲਾ ਕੇ, ਪਰ ਇਹਨਾਂ ਨੇ ਉਹ ਵੀ ਰਕਾਤੀ ਨਹੀਂ ਚੱਲਣ ਦਿੱਤੀ। ਉਹ ਵਾਟਰ ਵਰਕਸ ਦਾ ਪਾਣੀ ਸਾਰੇ ਪਿੰਡ ਨੇ ਪੀਣਾ। ਉਹ ਪੱਖਪਾਤ ਪਿੰਡ ਵਿੱਚ ਹੀ ਹੈ ਜਾਂ ਬਾਹਰੋਂ ਕਰਦਾ? ਪਿੰਡ ਦੇ ਹੀ ਆ, ਪਿੰਡ ਦੇ ਲੀਡਰ ਜਿਹੜੇ ਬਣਾਏ ਇਹਨਾਂ ਦੇ, ਅਕਾਲੀ ਪਾਰਟੀ ਨੇ ਲੀਡਰ ਬਣਾਏ, ਉਹੀ ਕਰੀ। ਤੁਸੀਂ ਬਾਦਲ ਸਾਹਿਬ ਨੇ ਕੋਈ ਸੰਗਤ ਦਰਸ਼ਨ ਕੀਤਾ ਤੁਹਾਡੇ ਪਿੰਡ? ਸੰਗਤ ਦਰਸ਼ਨ ਤਾਂ ਕੀਤਾ ਪਰ ਚੜੇ ਵਣ ਕੀਤਾ, ਉਹਦੇ ਕਰਨ ਦਾ ਆਇਆ ਹੀ ਨਹੀਂ। ਇਹਦਾ ਉਦੋਂ ਜੋ ਪਾਣੀ ਆਇਆ ਉਦੋਂ ਉੱਥੇ ਆਏ ਸੀ ਸੜਕ ਦੇ ਮੁੜ ਕੇ, ਸਾਡਾ ਪਿੰਡ ਦਾ ਵੇਖਿਆ ਨਹੀਂ ਜੋ ਬਣੇ, 9 ਸਾਲ ਹੋ ਗਏ ਬਾਦਲ ਸਾਹਿਬ ਨੂੰ। ਜਦੋਂ ਪਾਣੀ ਆਇਆ ਕਾਫੀ ਇੱਧਰਲਾ ਏਰੀਆ ਪ੍ਰਭਾਵਿਤ ਹੋਇਆ, ਫਸਲਾਂ ਪ੍ਰਭਾਵਿਤ ਹੋਈਆਂ, ਉਹਦੇ ਵਿੱਚ ਤੁਹਾਨੂੰ ਜਿਹੜਾ ਉਹ ਮੁਆਵਜ਼ਾ ਮਿਲਿਆ ਕਿ ਨਹੀਂ ਮਿਲਿਆ? ਉਹ ਮੁਆਵਜ਼ਾ ਮਿਲਿਆ ਸਾਨੂੰ, ਇਹ ਨਹੀਂ ਅਸੀਂ ਮੁਆਵਜ਼ਾ ਨਹੀਂ ਮਿਲਿਆ, ਮੁਆਵਜ਼ਾ ਨਰਮੇ ਦਾ ਹੀ ਮਿਲਿਆ, ਫਸਲ ਮਰੀ ਦਾ ਹੀ ਮਿਲਿਆ। ਪਰ ਜਿਹੜੇ ਸਾਂਝੇ ਕੰਮ ਸਾਰੇ ਹੀ ਰੋਕ ਤੇ, ਸਾਂਝਾ ਪਿੰਡ ਦਾ ਇੱਕ ਦੁਆਨੀ ਨਹੀਂ ਆਈ, 3 ਸਾਲ ਹੋ ਗਏ ਸਰਪੰਚ ਬੜੇ ਨੂੰ, ਮੰਗਿਆ ਸਿੰਘ ਸਰਪੰਚ ਆ ਉਹ ਕੋਠੀ ਉਹਨਾਂ ਨੂੰ ਜਾ ਕੇ ਪੁੱਛ ਲਓ, ਇੱਕ ਚੁਆਨੀ ਵੀ ਨਹੀਂ ਦਿੱਤੀ ਮੁੜ ਕੇ ਉਹਨੇ। ਨਹੀਂ ਇਹਨੂੰ ਰੁਕੀ ਜਾਂਦੇ ਆ, ਇਹਨੂੰ ਸਰਪੰਚ ਦੀ ਨਲਾਇਕੀ ਕਹਾਂਗੇ ਕਿ ਦੂਜੇ ਬੰਦੇ ਦੀ? ਦੂਜੇ ਬੰਦੇ ਦੀ ਨਲਾਇਕੀ, ਸਰਪੰਚ ਦਾ ਐਡਾ ਭਲਾ ਮਾੜਾ ਉਹਦੇ ਕਾਰਨ ਜੰਮਣਾ ਹੀ ਕੋਈ ਨਹੀਂ, ਦੁਬੜ ਕੇ ਨਾ ਬਣਿਆ ਨਾ ਬਣੇ। ਹਾਂ, ਅਕਾਲੀ ਵਰਕਰ ਹੀ ਰੋਕੀ ਜਾਂਦੇ ਸਾਰੇ, ਅਕਾਲੀ ਵਰਕਰ ਜਿਹਨੇ ਰੋਕੀ ਜਾਂਦੇ, ਪਿੰਡ ਦੇ ਜਿਹੜੇ ਇਹਨਾਂ ਨੇ ਬਣਾਏ ਆ ਲੀਡਰ ਬੰਦੇ ਪਿੰਡ 'ਚ ਰੱਖੇ ਆ ਉਹੀ ਕੰਮ ਖਰਾਬ ਕਰੀ ਜਾਂਦੇ ਆ। ਜਿਹੜਾ ਤੁਸੀਂ ਇਹਦੇ ਇਸ ਸੰਬੰਧ ਦੇ ਵਿੱਚ ਬਾਦਲ ਸਾਹਿਬ ਨੂੰ ਨਹੀਂ ਮਿਲੇ ਜਾਂ ਸੁਖਬੀਰ ਨੂੰ? ਬਾਦਲ ਸਾਹਿਬ ਦਾ ਕਿਹੜੀ ਪਿੰਡ ਦੀ ਪਹੁੰਚ ਕਰੋ ਜੀ, ਕੌਣ ਉੱਥੇ ਉੱਪਰ ਦਿੰਦਾ ਨਾ? ਉਹ ਆਉਣ ਇੱਥੇ ਚੜੇਵਣ ਆਏ ਸੀ, ਚੜੇਵਣ ਪੈਸੇ ਮੰਗੇ ਸੀ, ਉਹ ਕਹਿੰਦੇ ਬਾਦਲ ਸਾਹਿਬ ਕਹਿੰਦੇ ਪੈਸੇ ਸਾਡੇ ਨਾਲ ਰੋਕ ਤੇ, ਉਹ ਕਹਿੰਦੇ ਪੈਸੇ ਤਾਂ ਹੈ ਨਹੀਂ, ਬਸ ਇੰਨਾ ਕੰਮ ਕਹਿ ਕੇ ਮੁੜ ਜਾਂਦੇ ਆ। ਸਰਪੰਚ ਦਾ ਕੋਈ 3 ਸਾਲ ਹੋਏ ਕੰਮ ਹੀ ਨਹੀਂ ਚੱਲਣ ਦਿੱਤਾ, ਆਹ ਨਾਲੀ ਬਣਾ ਦੀ, ਆਹ ਮੇਰੀ ਨਾਲੀ ਸੀ ਨਹੀਂ ਬਣ ਛੱਡ ਕੇ ਪਿੱਛੇ ਰੋਕ ਦਿੱਤੀ, ਜਦੋਂ ਤੜਕੇ ਟੀ ਵੀ ਚੱਲੀ ਜਾਂਦਾ ਵੀ ਨਾਲੀਆਂ ਦਾ ਮੁੱਦਾ ਅਤੇ ਜਾਂ ਸੜਕਾਂ ਦਾ ਮੁੱਦਾ, ਪਿੰਡ 'ਚ ਹੋਰ ਤਾਂ ਕੁਛ ਹੁੰਦਾ ਹੀ ਨਹੀਂ, ਉੱਥੋਂ ਬੰਦ ਕਰਤੀ। ਆਹ ਬਣਾ ਦੀ, ਇਹ ਵੀ ਅਸੀਂ ਲੁੱਟ ਕੇ ਖੁੱਲ੍ਹੀ ਕਰਾਈ ਆ, ਗਲੀਆਂ ਬਣੀਆਂ, ਜਿੱਥੇ ਕਾਂਗਰਸੀ ਵਰਕਰ ਦਾ ਘਰ ਆ ਗਿਆ ਉੱਥੇ ਗਲੀ ਰੁਕ ਗਈ, ਜਿੱਥੇ ਅਕਾਲੀ ਦਾ ਘਰ ਸੀ ਉੱਥੇ ਬਣੀ ਆ। ਇਉਂ ਦੱਸੋ ਵੀ ਇਹ ਬਾਦਲ ਸਰਕਾਰ ਇਉਂ ਬਣੂਗੀ? ਕਦੇ ਨਹੀਂ ਬਣਦੀ। ਜੇ ਬਾਦਲ ਸਰਕਾਰ ਨੂੰ ਸਹੂਲਤ ਸਾਰੀ ਆਈ ਆ, ਜਿਹੜੇ ਪਿੰਡ ਦੇ ਬੰਦੇ ਆ ਉਹ ਨਹੀਂ ਹੋਣ ਦਿੰਦੇ। ਜੇ ਬਾਦਲ ਸਾਹਿਬ ਨੇ ਫਾਇਦੇ 'ਚ ਰਹਿਣਾ, ਜਿਹੜੀ ਕੋਈ ਗਲੀ ਨਾਲੀ ਰਹਿੰਦੀ ਆ ਬਣਾ ਦੇ ਹਜੇ ਵੀ, ਜਦੋਂ ਕੋਈ 4 ਪੈਸੇ ਹੈ ਗਿਆ ਤਾਂ ਸਾਰ ਬਾਦਲ ਸਾਹਿਬ ਜਿੱਤ ਜਾਣਗੇ। ਅਤੇ ਨਹੀਂ ਸਾਡੇ ਪਿੰਡ ਦੇ ਬੰਦਿਆਂ 'ਚ ਆਪਦੀਆਂ 2 ਵੋਟਾਂ ਹੀ ਨਿਕਲਣੀ, 3ਜੀ ਵੋਟ ਨਹੀਂ ਨਿਕਲਣੀ ਜਿਹੜੇ ਆਗੂ ਬਣਾਏ ਉਹਨੇ ਪਿੰਡ ਦੇ, ਠੀਕ ਹੈ ਨਾ? ਉਹ ਜੀ ਇੱਕ ਕਿਸਾਨਾਂ ਵਾਸਤੇ ਜਿਹੜੀਆਂ ਨੀਤੀਆਂ ਹੈਗੀਆਂ ਉਹ ਕਿੰਨੀਆਂ ਕੁ ਸਹੀ ਹੈ ਜਿਹੜੀਆਂ ਬਾਦਲ ਸਰਕਾਰ? ਕਿਸਾਨਾਂ ਵਾਸਤੇ ਸਾਰੀਆਂ ਹੀ ਸਹੀ ਹੈ ਜੀ, ਕਿਸਾਨਾਂ ਵਾਸਤੇ ਕੋਈ ਨੀਤੀ ਨਹੀਂ ਮਾੜੀ, ਸਭ ਕੁਛ ਸਹੀ ਹੈ। ਜਿਹੜਾ ਕਿਸਾਨ, ਜੇ ਮੰਨ ਲਓ ਸਹੂਲਤਾਂ ਸਹੀ ਹੈ ਨੀਤੀਆਂ ਸਰਕਾਰ ਦੀਆਂ, ਫਿਰ ਕਿਸਾਨ ਖੁਦਕਸ਼ੀਆਂ ਕਿਉਂ ਕਰਦੇ? ਖੁਦਕਸ਼ੀਆਂ ਤਾਂ ਕਰਦੇ, ਜਿਹੜਾ ਕਰਜ਼ੇ ਥੱਲੇ ਆ ਗਿਆ ਉਹਨੇ ਖੁਦਕਸ਼ੀ ਕਰਨੀ, ਹੋਰ ਕਰੂਗਾ? ਕਰਜ਼ੇ ਹੇਠ ਤਾਂ ਹੀ ਹੋਊ ਜੇ ਨੀਤੀਆਂ ਸਹੀ ਨਹੀਂ ਹੈਗੀਆਂ। ਜਦੋਂ ਫਸਲ ਦਾ ਭਾਅ ਹੀ ਨਹੀਂ ਮਿਲ ਰਿਹਾ ਜੀ, ਫਸਲ ਦਾ
कोई नरमे का रेट नहीं आप ही खाई पी जाते रल मिल के फिर नीतियां तो नहीं सही ना जे कोई वाजब मुल नहीं मिल रहा हाँ वाजब मुल नहीं मिल रहा ठीक है हाँ झोने का हर शहर के झोने के वट्टा ला के विकया हाँ ये नीतियां फिर की सी जितों सरकार ने उतो कंट्रोल कर दी तो वट्टा नहीं लगना चाहिए सी चुप करके लोग डरदे बोले नहीं हां इस करके वट्टा नहीं लगना चाहिए सी बहुत गलत काम होया इतकी मुक्तसर शहर हां मुक्तसर दी मंडी तां पिछले बार भी आई सी ऐतकी भी हैगी जी हाँ जी वट्टे ने पिछली बार विकिया सी वट्टे ने ही ऐतकी भी लाई ऐतकी लोगों नूं सी भी चलो ऐतकी चोणां आईआं कुछ ना कुछ फायदा होगा भी पूरा रेट मिलेगा पर नहीं ऐतकी मुक्तसर दी मंडी किसी ने नहीं पुछया हर को किसी नूं 50 रुपये वट्टा किसी नूं 100 रुपया किसी नूं 20 किसी नूं 30 वट्टा लगे ही आ हाँ जी इहदे लई जणी के जिहड़ियां सरकार भी तो दोषी है ना जे इस तरह चलता है तो सरकार ने ही अफसरशाही नूं नत्थ पाउणी हुंदी है जे सरकार दीआं नीतियां ही है ना इह जे इस तरह लुट होई है किसानां दी सरकार है सरकार नूं कंट्रोल करना चाहिए ना सरकार करे पूरा उन्हें खिचे भी ये क्यों हो रहा मंडी दे विच जाके वेख्या जाए भी ये किसानों की लुट क्यों हो रही है ये सरकार नूं चाहिए ना जी कुल सही है उतला सरकार सही है ये सरकार का थले वाला सिस्टम है जिहड़ा थले वर्कर है उन्हां च डिफाल्ट आ वो पार्टीबाजी बनाउंदे आ जो बंदे पिंड च पार्टी बनाउंदे आ एक दे पिंड च दो दो पार्टियां बनाउंदे आप उत्थों जाके काम विगड़ता बादल साहब सही आ सुखवीर साहब सही आ बिल्कुल सही काम करते आ उन्होंने कोई चक्कर नहीं उदू जो थले जो वर्कर आ जाते हैं उन्होंने एम एल ए छोटा दे छड़ियाँ थाणियां च करके उत्थों थोड़ा जिहा फाल्ट पैंदा जी जबकि तुहाडे पिंड दे जो लोगों का कहना भी ये होना चाहिए ये बिल्कुल ये दबाव होना चाहिए किसी आम आम पार्टीबाजी के चलो जो उन्होंने नहीं होना चाहिए गलत काम पिंड लोगों का कहना भी पार्टीबाजी तो होनी चाहिए साढ़े काम नहीं पार्टीबाजी का तो मकसद ही नहीं पार्टीबाजी बिल्कुल खत्म होनी चाहिए आ सरकार को कानूनन कार्रवाई करनी चाहिए है जो कोई गलत आ उन्होंने गलत हो साफ तो जो सही आ सही होना चाहिए सिस्टम सरकार का उत्तों सही है थले सिस्टम नुकस बहुत ज्यादा है जी थले इन्होंने सुधारना चाहिए सिस्टम हाँ जी की नाम थोड़ा जी फम्मण सिंह इसे पिंड के रहने वाले हो तुहानू पंजाब सरकार दीआं स्कीमां दा लाहा मिलदा नवा पैसा भर भी नहीं मिलता तुहानू पेंशन लगी है कि नहीं लगी खाली पेंशन ही है पेंशन है कारोबार किया कोई भी है हरिया अंग्रेजा का चाहे किसी का पार्टी बाजी साढ़े गली महल कोठे डिग पे पानी आया सानू नवा पैसा भर नहीं मिले ना मैं हालियाँ कोठे च तीन बारी डिगे च लाया इतने एक गरीब जहा आदमी है जमा रूड़िया च बैठा ओनू एक रुपया नहीं आया तो तगड़े देता की कारण है जी जेडे स्कीम का लाहा नहीं मिले मैं नहीं कह सकता कुछ हूँ तो तुम बोली जाते नहीं मैं तो नहीं मतलब गल दसी है सही दसो असी गलबात की है उदे कारण पिंड दे वासियां नाल हरेक की आपो अपनी राय है आपो अपना नज़रिया है पर ज़्यादातर जिहड़े कानून का राज होना चाहिए बजुर्गों ने गल की है भी पार्टीबाजी नहीं होनी चाहिए पार्टीबाजी करके पिंड दे जिहड़े विकास है अद विचाले रह जाते हैं तो पिंड दीआं जिहड़ियां सरकार वल्लों स्कीमां उन्हां च भी फर्क पैंदा ते भाईचारक सांझ दे विच भी फिक पैंदा जदों किसी नाल पक्षपात किया जाता है कैमरामैन सुरेंद्र सिंह दे नाल हरदीप सिंह खालसा रोजाना स्पोक्समैन टीवी श्री असी हलका श्री मुक्तसर साहब के वोटर नाल मिल के गलबात की है पिंड दीआं सत्थां दे विच शहर के वार्डां दे विच लोकां नूं उन्हां दे सरकार दे कम्मां प्रति सवाल किए है आने वाली जी 4 फरवरी विधानसभा की चोण हो जा रही है लोगों ने अपना फैसला देना है किस दे हक विच फैसला देंदे है किस दी सरकार बनाउंदे है ये तो आने वाला समा दसेगा मेरे नाल सुरेंद्र सिंह कैमरामैन हरदीप सिंह खालसा स्पोक्समैन टीवी श्री मुक्तसर साहब